ਵਾਹਿਗੁਰੂ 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 ਸਾਰੇ ਬੋਲੋ ਜੀ ਵਾਹਿਗੁਰੂ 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 ਵਾਹਿਗੁਰੂ
Vaheguru, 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 Vaheguru. Vaheguru, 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 Vaheguru. Vaheguru, Vaheguru, Vaheguru. Guru ki sadhi nawadi, satkar yog sath sangat jiyo. आओ सारी संगत रसना नु सफली बनाइए। सारे प्यार नाल भावना नाल गुरु पातशाह जी दे चरण फड़िए। जिन्या भी संगतां साहब जी दी गोद विच बैठे हो सारे बोलो, सारे जपो। ਜਿਹੜੀ ਸਭ ਤੋਂ ਮਿੱਠੀ, ਸਭ ਤੋਂ ਵੱਡੀ, ਸਭ ਤੋਂ ਅਨਮੋਲ ਦਾਤ ਵਾਹਿਗੁਰੂ ਗੁਰਮੰਤਰ ਹੈ। ਜਪ ਹਉਮੈ ਖੋਈ, ਉਹ ਵਕਤ ਤੇ ਆਪਾਂ ਲੰਘਾਤਾ। ਆਓ ਰਹਿੰਦੇ ਵਕਤ ਨੂੰ ਸਾਂਭੀਏ, ਜੁੜੀਏ ਪਾਤਸ਼ਾਹ ਦੇ ਤਰਨਾਂ ਨਾਲ। ਸਾਰੇ ਭਾਵਨਾ ਬਣਾਓ ਹਿਰਦੇ ਵਿੱਚੋਂ। ਅਰਦਾਸ ਕਰੀਏ, ਸਾਹਿਬ ਜੀ ਜੀਵਨ ਦੇ ਇਹ ਪਲ ਜੋ ਤੈਨੂੰ ਦੇਖਣ ਵਾਸਤੇ, ਤੈਨੂੰ ਸੁਣਨ ਵਾਸਤੇ, ਤੇਰੇ ਮਿਲਾਪ ਵਾਸਤੇ ਮਿਲੇ ਹਨ, ਇਹਨਾਂ ਪਲਾਂ ਨੂੰ ਲਿਖੇ ਵਿੱਚ ਲਾ ਲਓ, ਜੋੜ ਲਵੋ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਨਾਲ। ਆਓ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਉੱਪਰ ਆਪਣਾ ਮਸਤਕ ਟਿਕਾਈਏ, ਸਾਹਿਬ ਜੀ ਦੇ ਚਰਨਾਂ ਨੂੰ ਪਰਸੀਏ, ਚਰਨਾਂ ਨੂੰ ਚੁੰਮੀਏ, ਚਰਨਾਂ ਨੂੰ ਪਲੋਸੀਏ, ਚਰਨਾਂ ਨੂੰ ਧੋ ਧੋ ਕੇ ਪੀ ਲਈਏ। ਕਿਤੇ ਗੁਰੂ ਦੀ ਬਖਸ਼ਿਸ਼ ਵਰਤੇ, ਸਾਡੇ ਜੀਵਨ ਵਿੱਚ ਨਿਰਮਲਤਾ ਆ ਜਾਏ, ਸ਼ੁੱਧੀ ਆ ਜਾਏ, ਟਿਕਾਓ ਆ ਜਾਏ। ਕੋਈ ਆਉਂਦਾ ਹੈ, ਕੋਈ ਜਾਂਦਾ ਹੈ। ਬੇਨਤੀ ਹੈ, ਦੇਖਣਾ ਨਹੀਂ ਕਿਸੇ ਨੇ। ਧਿਆਨ ਸਿੱਧਾ ਰੱਖੋ, ਸੱਜੇ ਖੱਬੇ ਨਹੀਂ ਦੇਖਣਾ। ਮਹਾਰਾਜ ਦੇ ਚਰਨ ਫੜੀਏ ਸਾਰੇ। ਸੁਰਤ ਦੀ ਯਾਤਰਾ ਆਰੰਭ ਹੋਵੇ, ਮਨ ਅਗਾਂਹ ਵਧੇ, ਹੱਥ ਅਗਾਂਹ ਹੋਣ, ਬਾਹਾਂ ਫੈਲਾ ਕੇ ਪਿਆਰੇ ਨੂੰ ਕੂਕ ਕੇ ਅਰਦਾਸ ਸੁਣਾ ਸਕੀਏ। ਸਾਹਿਬ ਜੀ ਬਖਸ਼ਿਸ਼ ਕਰੋ ਸਾਨੂੰ ਡੁੱਬਦਿਆਂ ਹੋਇਆਂ ਨੂੰ,
ਇਸ ਭਵਜਲ ਜਗਤ ਦੇ ਵਿੱਚੋਂ ਪਾਰ ਕਰ ਲਵੋ। ਆਓ ਜਿਨ੍ਹਾਂ ਮਹਾਂਪੁਰਖਾਂ ਦੇ ਪਰਉਪਕਾਰਾਂ ਨੂੰ ਚੇਤੇ ਕਰਦਿਆਂ ਇਹਨਾਂ ਸਮੁੱਚੇ ਸਮਾਗਮਾਂ ਦੀ ਪ੍ਰਬੰਧਕਾਂ ਵੱਲੋਂ ਬਹੁਤ ਹੀ ਸੋਹਣੀ ਰੂਪ ਰੇਖਾ ਤਿਆਰ ਕਰਕੇ ਹਰ ਸਾਲ ਸੰਗਤਾਂ ਦੇ ਸਨਮੁੱਖ ਲਿਆਂਦੀ ਜਾਂਦੀ ਹੈ। ਉਹਨਾਂ ਮਹਾਂਪੁਰਖਾਂ ਨੂੰ ਗੁਰਬਾਣੀ ਰਾਹੀਂ ਚੇਤੇ ਕਰੀਏ। ਮੇਰੇ ਸਾਹਿਬ ਜੀ ਕੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰੱਬ ਦੇ ਪਿਆਰਿਆਂ ਦੀ ਸੋਭਾ ਵਿੱਚ, ਉਹਨਾਂ ਦੀ ਵਡਿਆਈ ਵਿੱਚ। ਆਓ ਸਾਰੇ ਜਪੀਏ ਜੀ, ਕੋਈ ਵੀ ਰਸਨਾ ਬਾਂਝੀ ਨਾ ਰਹੇ। ਹਰ ਕੇ ਸੇਵਕ ਜੋ ਹਰ ਪਾਏ, ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਸਾਰੇ ਬੋਲੋ ਜੀ, ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਸੰਸਾਰ ਭਿਖਨਾ ਰਹਿਣ ਨਾ ਕੋ ਪਈ ਹੈ ਰੇ।
सुदे सुदे रेग चलो तुम नदर को तका दवई है रे बारे बुढ़े तरने पैया सब जम ले जई है रे मानस बपरा मूसा कीनो मीच बलैया खई है रे धनवंता यार निर्तन मनई ताकि कछु ना कानी रे राजा परजा सम कर मारे ऐसो काल बिडानी रे हर के सेवक जो हर पाए हर के सेवक जो हर पाए नानक सेवक सोई आखिए जो सिर धरे उतार सतगुर का भाणा मन ले शब्द रखे उरतार हर के सेवक सो सेवक जो लाया सेव तिन ही पाए निरंजन देव गुरमिल ताके खुले कपाट बाहुर ना आवे जोनी बाट हर के सेवक जो हर पाए तिन की कथा निरारी रे आव है ना जाहे ना कब हूँ मरते पार ब्रह्म संगारी रे
पुत्र कलत्र लक्ष्मी माया एह तज हो जी जानी रे कहत कबीर सुनो रे संत हो मिल है सारंग पानी रे हर के सेवक जो हर पाए तिन की कथा निरारी रे हर के सेवक जो हर पाए तिन की कथा निरारी रे बोलो जी कथा निरारी रे तिनकी कथा निरारी रे कथा निरारी रे तिनकी कथा निरारी रे कथा निरारी रे कथा निरारी रे तिनकी कथा निरारी रे कथा निरारी रे ओ तिनकी कथा निरारी हर के सेवक जो हर पाए तिनकी कथा निरारी रे हर के सेवक जो हर पाए तिनकी कथा निरारी रे हर के सेवक जो हर पाए जुग जुग अटल तख्त चबर छत्र दे मालिक बाणी गुरु शब्द गुरु हलत पलत के राखे दीन दुनी दे साहिब धन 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 सतगुरु साहिब श्री गुरु ग्रंथ साहिब सच्चे पातशाह जी दी सदा सुहावी पवित्र मिठड़ी गोद विच जुड़ बैठे गुरु प्यारियो आओ सतमुच साहब जी दे चरणा नाल अंदरों प्यार दा रिश्ता बनाइए गुरु पातशाह जी वालों बख्शिश कीती हुई फतेह दी सांझ द्वारा हाजरी लवाइए सारे प्यार नाल बोलो जी वाहिगुरु जी का खालसा वाहिगुरु जी की फतेह साहब जी दी
महान कृपालता वरत रही है। आपां सारे संगती रूप विच धन गुरु ग्रंथ साहिब सच्चे पातशाह जी की चरण शरण विच बैठ के प्यारे दियां सिफतां गुरबाणी राही विचारा राही करके अपने जीवन नूं रंगण दा यतन कर रहे हां। जिन्ना भी समा साहिब जी की गोद विच आपां सारिआं ने मिल के बैठना है, आओ फुरनिया तो ख्यालां तो मन दियां उडारियां तो खेड़ा छुड़ा के अपने जीवन की डोर नूं गुरु के चरणों विच गुरु के मुबारक हत्थां विच सौंपण वास्ते जोदड़ी करिए। विचार की रमता तो पहला जिनी भी संगत साहब जी के सन्मुख सजे हो कोई भी रसना वांझी ना रहे, आओ सारे एक बारी मिलके उचारण करो जी सतनाम श्री वाहे गुरु। जीवन दे मार्ग ते चलदे आं साडी अख नूं हकीकत सच्चाई नजर नहीं आउंदी, इसे करके असी सच नूं झूठ अते झूठ नूं सच मन के जीवन दे इन्हां कीमती पलां नूं कीमती समें नूं कीमती श्वासां नूं कौड़ियां दे भाग गवा के विरथे गवा के हाथ मल रहे हैं पछता रहे हैं। जन्म बीतता जा रहा है, अग्गा सौरिया नहीं, इन्हां घरां नूं छड्ड के जाण की तैयारी हो रही है। अगे साडा कोई घर कोई मकाम बनिया नहीं, इस गल का तौखला इस गल की चिंता दिन रात साडे हिरदिआं नूं खा रही है। जदों आपां सतगुरु सच्चे पातशाह जी दे पावन चरणां विच आवांगे साहिब जी दी बाणी नूं भावना नाल ध्यान नाल पढ़ांगे उहदी विचार करांगे, भगतां दी बाणी नूं पढ़ांगे विचार करांगे ते सतगुरु सच्चे पातशाह जी इक महान कृपा करदे ने भावें सच हुंदा कौड़ा है। पहलां इहदे नाल अख मिलाउणी बड़ी औखी जापदी है, पर साहिब जी कहिंदे भाई मैं दुनिया ते आया ही इसे वास्ते आ तेरे जीवन विचों अंधकार मिट जाए, तेनों पता लग जाए सच की है झूठ की है, केड़ी वस्तु नूं तू छड्डना है केड़ी नूं जीवन दे विच ग्रहण करना है, मेरी ड्यूटी है मेरा कम है मैं तेरा मार्गदर्शन करां। अज भगत कबीर जी दे पावन वचनां दा कीर्तन मेरे सतगुरां ने सानूं बख्शिया है। भगत कबीर जी ओह भगत हन जिन्हां दी बाणी भगतां दे विचों गुरु ग्रंथ साहिब सच्चे पातशाह जी दे अंदर सब तो ज्यादा बाणी सब तो ज्यादा शब्द अते श्लोक धन गुरु अर्जन देव सच्चे पातशाह जी ने कृपा करके गुरबाणी दे इस खजाने दे विच संभाले ने। भगत जी कहिंदे ने ऐसो इहो संसार वेखणा एक एक अखर वल ध्यान दे के तवज्जो दे के सरवण करियो। दास ने कल भी बेनती की सी जदों बच्चे नूं ऊड़ा आड़ा आ जांदा बड़ा खुश हुंदा,
ਉਹਨੂੰ ਇਸ ਤਰ੍ਹਾਂ ਜਾਪਦਾ ਕਿ ਮੈਂ ਸਭ ਕੁਝ ਪੜ੍ਹ ਲਿਆ ਪਰ ਅਜੇ ਬਹੁਤ ਸਾਰੀ ਵਿਦਿਆ ਪੜ੍ਹ ਕੇ ਬਹੁਤ ਮਹਾਨ ਅਤੇ ਵੱਡਾ ਗਿਆਨ ਆਪਣੇ ਜੀਵਨ ਵਿੱਚ ਲਿਆਉਣਾ ਅਜੇ ਬਾਕੀ ਹੁੰਦਾ। ਇਸੇ ਤਰ੍ਹਾਂ ਆਪਾਂ ਵੀ ਦੋ ਚਾਰ ਸਾਖੀਆਂ ਦੋ ਚਾਰ ਬਚਨ ਜੀਵਨ ਵਿੱਚ ਸੁਣ ਕੇ ਚੇਤੇ ਕਰਕੇ ਕਿਤੇ ਨਾ ਕਿਤੇ ਖਲੋ ਜਾਂਦੇ ਹਾਂ, ਰੁਕ ਜਾਂਦੇ ਹਾਂ ਕਿ ਸਾਨੂੰ ਬਹੁਤ ਕੁਝ ਪਤਾ ਲੱਗ ਗਿਆ। ਗੁਰੂ ਪਾਤਸ਼ਾਹ ਜੀ ਦੀ ਬਾਣੀ ਇੰਨੀ ਕੁ ਡੂੰਘੀ ਹੈ, ਇੰਨੀ ਕੁ ਗੰਭੀਰ ਹੈ, ਇੱਕ ਵਾਰੀ ਸੁਰਤ ਕਰਕੇ ਇਹ ਸਾਗਰ ਦੇ ਵਿੱਚ ਆਪਾਂ ਉਤਰ ਜਾਈਏ, ਇਹਦੀ ਡੂੰਘਾਈ ਮਾਪੀ ਨਹੀਂ ਜਾ ਸਕਦੀ। ਆਨੰਦ ਵੱਧਦਾ ਹੀ ਜਾਂਦਾ, ਪਿਆਰ ਵੱਧਦਾ ਹੀ ਜਾਂਦਾ, ਸੁਰਤ ਬੁਲੰਦੀਆਂ ਨੂੰ ਛੂੰਹਦੀ ਹੀ ਜਾਂਦੀ। ਭਗਤ ਜੀ ਕਹਿੰਦੇ ਐਸੋ ਇਹੋ ਸੰਸਾਰ ਵੇਖਣਾ, ਕਹਿੰਦੇ ਮੈਂ ਜਦੋਂ ਦੁਨੀਆਂ ਨੂੰ ਦੇਖਿਆ ਨਾ ਮੈਨੂੰ ਦੁਨੀਆਂ ਇਸ ਤਰ੍ਹਾਂ ਦੀ ਦਿਸੀ। ਕਿਸ ਤਰ੍ਹਾਂ ਦੀ? ਦੇਖੋ ਭਗਤਾਂ ਦੀ ਅੱਖ ਵਿੱਚ ਜਦੋਂ ਗਿਆਨ ਦਾ ਸੁਰਮਾ ਪੈ ਗਿਆ, ਉਹਨਾਂ ਦੇ ਜੀਵਨ ਵਿੱਚੋਂ ਜਦੋਂ ਭਰਮ ਮਿਟ ਗਿਆ, ਉਹਨਾਂ ਨੂੰ ਫਿਰ ਸਾਫ ਸਾਫ ਦਿਸਿਆ, ਸੱਚ ਸੱਚ ਦਿਸਿਆ। ਭਗਤ ਜੀ ਕਹਿਣ ਲੱਗੇ ਐਸੋ ਇਹੋ ਸੰਸਾਰ ਵੇਖਣਾ, ਰਹਿਣ ਨਾ ਕੋ ਪਈ ਹੈ ਰੇ। ਕਹਿੰਦੇ ਮੈਂ ਦੁਨੀਆਂ ਨੂੰ ਚੰਗੀ ਤਰ੍ਹਾਂ ਦੇਖਿਆ, ਮੈਨੂੰ ਇਹ ਨਜ਼ਰ ਆ ਰਿਹਾ ਕਿ ਇਸ ਦੁਨੀਆਂ ਦੇ ਵਿੱਚ ਸਰੀਰ ਕਰਕੇ ਕੋਈ ਵੀ ਸਦਾ ਵਾਸਤੇ ਰਹਿ ਨਹੀਂ ਸਕਦਾ। ਸਾਰੀ ਸੰਗਤ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਇੱਕ ਬੇਨਤੀ ਨੂੰ ਸਮਝ ਲਿਓ, ਜਦੋਂ ਵੀ ਬੰਦਾ ਪਰਮਾਤਮਾ ਦੇ ਮਿਲਾਪ ਦੀ ਤੜਫ ਵਾਸਤੇ ਤੜਫੇਗਾ ਨਾ, ਉਦੋਂ ਪਰਮਾਤਮਾ ਦੇ ਗਿਆਨ ਕਰਕੇ ਨਹੀਂ ਤੜਫੇਗਾ। ਪਰਮਾਤਮਾ ਦਾ ਗਿਆਨ ਤੇ ਮਿਲਦਾ ਹੀ ਉਦੋਂ ਹੈ ਜਦੋਂ ਪਰਮਾਤਮਾ ਮਿਲ ਜਾਏ। ਜਦੋਂ ਵੀ ਪਰਮਾਤਮਾ ਦੇ ਪਿਆਰਿਆਂ ਦੇ ਅੰਦਰ ਉਸ ਸਦੀਵੀ ਸੱਚ ਦੀ ਭਾਲ ਦੀ ਤੜਫ ਜਾਗੀ, ਉਹਨਾਂ ਦੇ ਅੰਦਰ ਸਭ ਤੋਂ ਪਹਿਲਾਂ ਇਹੀ ਬਿਰਤੀ ਪੈਦਾ ਹੋਈ ਕਿ ਦੁਨੀਆਂ ਨੂੰ ਛੱਡ ਕੇ ਜਾਣਾ, ਇਹ ਦੁਨੀਆਂ ਝੂਠੀ ਹੈ, ਇਹ ਸਰੀਰ ਬਿਨਸੰਹਾਰਾ ਹੈ, ਇਹ ਚਾਰ ਦਿਨਾਂ ਦੀ ਖੇਡ ਹੈ, ਇਹ ਜਗਤ ਤਮਾਸ਼ਾ ਹੈ, ਇਹ ਬਾਜ਼ੀਗਰ ਦੀ ਬਾਜ਼ੀ ਹੈ। ਮਨਾ ਅੱਗੇ ਬਾਰੇ ਕੁਝ ਸੋਚ। ਉਹਨਾਂ ਨੇ ਫਿਰ ਜੀਵਨ ਦੇ ਮਕਸਦ ਨੂੰ ਵੱਡਾ ਕੀਤਾ, ਸਮਝਿਆ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕੀਤਾ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਕੇਵਲ ਨਾਮ, ਓਨਲੀ ਨਾਮ। ਸਮਝੀ ਜਾਇਓ ਨਾਲ ਨਾਲ ਗੁਰਮੁਖੋ, ਮਹਾਰਾਜ ਜੀ ਨੇ ਕੇਵਲ ਸ਼ਬਦ ਵਰਤਾ, ਕੇਵਲ ਜਿੱਥੇ ਕੇਵਲ ਕਹਿ ਦਿੱਤਾ ਜਾਏ ਨਾ ਉੱਥੇ ਕੋਈ ਭੁਲੇਖਾ ਨਹੀਂ ਰਹਿ ਜਾਂਦਾ। ਮਹਾਰਾਜ ਜੀ ਕਹਿੰਦੇ ਕੇਵਲ ਨਾਮ, ਇੱਕੋ ਇੱਕ ਪਰਮਾਤਮਾ ਦਾ ਨਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਰੇ ਬੋਲਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਜਾਏ ਵੀ ਗੁਰਦੁਆਰੇ ਹੋਰ ਕੁਝ ਨਹੀਂ ਕਰਨ ਜਾਣਾ, ਸਾਨੂੰ ਪਤਾ ਲੱਗ ਜਾਏ ਕਿ ਗੁਰਦੁਆਰੇ ਮਹਾਰਾਜ ਦੇ ਚਰਨਾਂ ਵਿੱਚ ਕੇਵਲ ਨਾਮ ਜਪਣ ਵਾਸਤੇ ਹੀ ਜਾਈਦਾ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਨ੍ਹਾਂ ਜਿਨ੍ਹਾਂ ਨੂੰ ਪਰਮਾਤਮਾ ਦੇ ਮਿਲਣ ਦੀ ਤਾਂਗ ਪੈਦਾ ਹੋਈ, ਉਹਨਾਂ ਨੂੰ ਇਹ ਤਾਂਗ ਇਸ ਗੱਲ ਤੋਂ ਨਹੀਂ ਪੈਦਾ ਹੋਈ ਕਿ ਰੱਬ ਇਸ ਤਰ੍ਹਾਂ ਦਾ ਹੈ। ਬਾਣੀ ਤੇ ਕਹਿੰਦੀ ਹੈ ਉਹਨੂੰ ਮਿਲ ਕੇ ਹੀ ਪਤਾ ਲੱਗਦਾ ਉਹ ਕਿਸ ਤਰ੍ਹਾਂ ਦਾ ਹੈ। ਬਾਣੀ ਤੇ ਕਹਿੰਦੀ ਹੈ ਸੁਣ ਵੱਡਾ ਆਖਿਆ ਸਭ ਕੋਈ, ਕੇਵਲ ਵੱਡਾ ਡੀਠਾ ਹੋਏ। ਉਹਨੂੰ ਮਿਲਿਆ ਹੀ ਪਤਾ ਲੱਗਦਾ ਵੀ ਉਹ ਕਿਸ ਤਰ੍ਹਾਂ ਦਾ ਹੈ, ਉਸ ਤੋਂ ਪਹਿਲਾਂ ਨਹੀਂ ਪਤਾ ਲੱਗਦਾ।
ਉਹਦੇ ਵਿੱਚ ਡੁੱਬਿਆ ਹੀ ਪਤਾ ਲੱਗਦਾ ਹੈ ਉਹ ਕਿੰਨਾ ਕੁ ਉੱਚਾ ਹੈ, ਕਿੰਨਾ ਕੁ ਡੂੰਘਾ ਹੈ, ਉਸ ਤੋਂ ਪਹਿਲਾਂ ਨਹੀਂ ਪਤਾ ਲੱਗਦਾ। ਇਸ ਕਰਕੇ ਬਾਣੀ ਇਸ ਨੁਕਤੇ ਤੋਂ ਸਾਡੀ ਜ਼ਿੰਦਗੀ ਦਾ ਧਰਮ ਦਾ ਰਸਤਾ ਸ਼ੁਰੂ ਕਰਨਾ ਚਾਹੁੰਦੀ ਹੈ। ਗੁਰਸਿੱਖਾ, ਤੈਨੂੰ ਸਭ ਤੋਂ ਪਹਿਲਾਂ ਇਸ ਗੱਲ ਦਾ ਪਤਾ ਲੱਗ ਜਾਏ ਕਿ ਤੂੰ ਮਰਨਾ ਹੈ, ਤੂੰ ਦੁਨੀਆਂ ਨੂੰ ਛੱਡ ਕੇ ਜਾਣਾ ਹੈ। ਕੋਈ ਦੁਨੀਆਂ ਦਾ ਇਸ ਤਰ੍ਹਾਂ ਦਾ ਸਕੂਲ ਨਹੀਂ ਜਿਹਦੇ ਮੇਨ ਦਰਵਾਜ਼ੇ ਤੇ ਸਭ ਤੋਂ ਪਹਿਲਾਂ ਇਹ ਬਾਤ ਲਿਖੀ ਹੋਵੇ, ਜੋ ਤਾ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇੱਕੋ ਇੱਕ ਗੁਰੂ ਨਾਨਕ ਦੇ ਘਰ ਦਾ ਇਹ ਅਧਿਆਤਮਿਕ ਸਕੂਲ ਹੈ, ਜਿੱਥੇ ਸਾਨੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਸੱਚਾਈ ਤੋਂ ਜਾਣੂ ਕਰਵਾਉਂਦਿਆਂ ਹੋਇਆਂ ਸਭ ਤੋਂ ਪਹਿਲਾਂ ਇਹ ਬਾਤ ਸਮਝਾਈ ਗਈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ। ਸਾਰੇ ਬੋਲਿਓ ਤਾਂ ਕਿ ਭਗਤ ਕਬੀਰ ਜੀ ਦੇ ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਸ਼ਨਾਨ ਕਰ ਸਕੀਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਹਿਲੋਂ ਦਾਸ ਬੋਲੇਗਾ, ਫਿਰ ਸਾਰੇ ਵੀਰ, ਤੀਸਰੇ ਹਿੱਸੇ ਵਿੱਚ ਭੈਣਾਂ ਨੂੰ ਬੇਨਤੀ ਹੈ, ਸਾਰੇ ਗੱਜ ਵੱਜ ਕੇ ਬੋਲੋ, ਪਤਾ ਲੱਗ ਜੇ ਸਾਨੂੰ ਜੀਵਨ ਦੀ ਸੱਚਾਈ ਤੋਂ ਅਸੀਂ ਚੰਗੀ ਤਰ੍ਹਾਂ ਵਾਕਫ ਹੋ ਸਕੀਏ। ਸਾਰੇ ਪੜ੍ਹੋ ਜੀ, ਮਰਨਾ ਕਬੂਲ ਲੈ ਜੀਵਨ ਦੀ ਛੱਡ ਦੇ ਆਸਾ, ਮਰਨਾ ਕਬੂਲ ਲੈ ਜੀਵਨ ਦੀ ਛੱਡ ਦੇ ਆਸਾ, ਬੋਲੋ ਜੀ ਸਾਰੇ। ਮਰਨਾ ਕਬੂਲ ਲੈ ਜੀਵਨ ਦੀ ਛੱਡ ਦੇ ਆਸਾ, ਮਰਨਾ ਕਬੂਲ ਲੈ ਜੀਵਨ ਦੀ ਛੱਡ ਦੇ ਆਸਾ, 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 ਮਰਨਾ ਕਬੂਲ ਲੈ ਜੀਵਨ ਦੀ ਛੱਡ ਦੇ ਆਸਾ, ਮਰਨਾ ਕਬੂਲ ਲੈ ਜੀਵਨ ਦੀ ਛੱਡ ਦੇ ਆਸਾ, ਭਗਤ ਜੀ ਇਸ ਪਾਵਨ ਸ਼ਬਦ ਦੀ ਸ਼ੁਰੂਆਤ ਕਰਦਿਆਂ ਹੋਇਆ ਕਹਿੰਦੇ ਨੇ, ਐਸੋ ਇਹੋ ਸੰਸਾਰ ਭਿਖਣਾ ਰਹਿਣ ਨਾ ਕੋ ਪਈ ਹਰੇ, ਕੋਈ ਵੀ ਭਾਵੇਂ ਕੋਈ ਰਾਜਾ ਹੈ ਭਾਵੇਂ ਕੋਈ ਸਧਾਰਨ ਬੰਦਾ ਹੈ,
ਭਾਵੇਂ ਕੋਈ ਸਾਧੂ ਹੈ, ਭਾਵੇਂ ਕੋਈ ਰਹਿਬਰ ਹੈ, ਪੈਗੰਬਰ ਹੈ, ਅਵਤਾਰ ਹੈ। ਭਗਤ ਜੀ ਕਹਿੰਦੇ ਰਹਿਣ ਨਾ ਕੋ ਪਈ ਹੈ ਰੇ। ਅੱਗੇ ਉਹਨਾਂ ਨੇ ਸੁਚੇਤ ਕੀਤਾ ਸਾਨੂੰ। ਅਗਲੀ ਪੰਕਤੀ ਵਿੱਚ ਕਹਿਣ ਲੱਗੇ, ਸੁਧੇ ਸੁਧੇ ਰੇਗ ਚੱਲੋ ਤੁਮ, ਨਤਰ ਕੁਤੱਕਾ ਦਵਈ ਹੈ ਰੇ। ਸੁਧੇ ਸੁਧੇ ਦਾ ਅਰਥ ਹੈ ਸਿੱਧੇ ਸਿੱਧੇ, ਰੇਗ ਦਾ ਅਰਥ ਹੈ ਰਸਤਾ। ਸੁਧੇ ਸੁਧੇ ਰੇਗ ਚੱਲੋ ਤੁਮ, ਨਤਰ ਦਾ ਅਰਥ ਹੈ ਨਹੀਂ ਤੇ, ਕੁਤੱਕਾ ਦਾ ਅਰਥ ਹੈ ਬਹੁਤ ਵੱਡਾ ਝਟਕਾ ਲੱਗੇਗਾ ਤੈਨੂੰ। ਨਤਰ ਕੁਤੱਕਾ ਦਵਈ ਹੈ ਰੇ। ਕਹਿੰਦੇ ਭਾਈ ਜ਼ਿੰਦਗੀ ਵਿੱਚ ਸਦਾ ਰਹਿਣਾ ਨਹੀਂ ਕਿਸੇ ਨੇ, ਇਹ ਸਰੀਰ ਤੇ ਛੱਡਣਾ ਹੀ ਪੈਣਾ ਹੈ। ਪਰ ਮੈਂ ਤੈਨੂੰ ਇੱਕ ਬਾਤ ਸਮਝਾਉਣੀ ਚਾਹੁੰਦਾ ਹਾਂ, ਦੇਖੀ ਕਿਤੇ ਜ਼ਿੰਦਗੀ ਦੇ ਰਸਤੇ ਤੋਂ ਥਿੜਕ ਨਾ ਜਾਈ, ਡੋਲ ਨਾ ਜਾਈ, ਭਟਕ ਨਾ ਜਾਈ, ਪੁੱਠੇ ਰਾਹ ਤੇ ਨਾ ਪੈ ਜਾਈ। ਭਗਤ ਜੀ ਕੀ ਹੋਏਗਾ ਜੇ ਇੱਕ ਵਾਰੀ ਰਸਤਾ ਭੁੱਲ ਵੀ ਗਏ, ਫਿਰ ਕੀ ਹੋਏਗਾ? ਬਾਣੀ ਕਹਿੰਦੀ ਹੈ ਪੌੜੀ ਛੁੱਟ ਕੀ ਹਾਥ ਨਾ ਆਵੇ, ਪਹਿਲਾ ਜਨਮ ਗਵਾਇਆ। ਅਸਲ ਵਿੱਚ ਮਨੁੱਖਾ ਜਨਮ ਹੈ ਹੀ ਆਪਣੇ ਆਪ ਦੇ ਵਿੱਚ ਇੰਨਾ ਉੱਤਮ। ਕੋਈ ਬੰਦਾ 10 ਫੁੱਟ ਦੀ ਉਚਾਈ ਤੋਂ ਡਿੱਗੇ ਕੀ ਹੋਊਗਾ? ਧਿਆਨ ਦੇਣਾ ਗੁਰੂ ਕੀ ਸੰਗਤ, ਕੋਈ ਮਾੜੀ ਮੋਟੀ ਖਰੋਚ ਆਏਗੀ ਨਾ। ਕੋਈ 20 ਫੁੱਟ ਦੀ ਉਚਾਈ ਤੋਂ ਡਿੱਗ ਪਵੇ ਕੀ ਹੋਏਗਾ? ਕੋਈ ਨਾ ਕੋਈ ਅੰਗ ਟੁੱਟ ਸਕਦਾ ਹੈ। ਪਰ ਜੇ ਕੋਈ 70 ਫੁੱਟ, 100 ਫੁੱਟ, 150 ਫੁੱਟ ਦੀ ਉਚਾਈ ਤੋਂ ਡਿੱਗੇ ਤੇ ਕੀ ਹੋਏਗਾ? ਉਹਦਾ ਅੰਗ ਅੰਗ ਬਿਖਰ ਜਾਏਗਾ, ਉਹਦਾ ਸਭ ਕੁਝ ਚਕਨਾ ਚੂਰ ਹੋ ਜਾਏਗਾ। ਬਾਣੀ ਕਹਿੰਦੀ ਹੈ ਬੰਦਿਆ ਇਹ ਮਨੁੱਖਾ ਜਨਮ ਬੜੀ ਉੱਚੀ ਪਦਵੀ ਹੈ, ਇਹ ਕੋਈ ਛੋਟੀ ਜਿਹੀ ਦਾਤ ਨਹੀਂ ਹੈ। ਪਰਮਾਤਮਾ ਨੇ ਬੜੀ ਮਹਾਨ ਕਿਰਪਾ ਕਰਕੇ ਤੈਨੂੰ ਸਾਰੀ ਧਰਤੀ ਦਾ ਸਿਕਦਾਰ ਬਣਾ ਦਿੱਤਾ ਹੈ। ਇਸ ਧਰਤੀ ਪੈ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਿਹਾਰੀ, ਤੈਨੂੰ ਬੜੀ ਉੱਚੀ ਦਾਤ ਦਿੱਤੀ ਹੈ। ਪਰ ਇੱਕ ਗੱਲ ਚੇਤੇ ਰੱਖੀ, ਜਿੰਨਾ ਉਚਾਈ ਤੇ ਚੜ੍ਹ ਕੇ ਕੋਈ ਡਿੱਗਦਾ ਹੈ ਓਨੀ ਸੱਟ ਵਧੇਰੇ ਲੱਗਦੀ ਹੈ। ਪਸ਼ੂ ਪੰਛੀ ਗਲਤੀ ਕਰਨਗੇ, ਉਹਨਾਂ ਤੋਂ ਭੁੱਲ ਹੋਣੀ ਸੁਭਾਵਿਕ ਹੈ। ਪਰ ਭਾਈ ਜੇ ਤੂੰ ਮਨੁੱਖ ਬਣ ਕੇ ਗੁਰਮੁਖ ਨਾ ਬਣਿਆ, ਧਿਆਨ ਦੇਣਾ ਗੁਰੂ ਕੀ ਸੰਗਤ, ਮਨੁੱਖ ਬਣ ਕੇ ਗੁਰਮੁਖ ਨਾ ਬਣਿਆ ਤੇ ਸ਼ਾਇਦ ਤੈਨੂੰ ਫਿਰ ਮੌਕਾ ਮਿਲ ਜਾਏ। ਪਰ ਜੇ ਤੂੰ ਮਨੁੱਖ ਬਣ ਕੇ ਮਨੁੱਖ ਹੀ ਨਾ ਰਿਹਾ, ਮਨੁੱਖਤਾ ਤੋਂ ਵੀ ਡਿੱਗ ਪਿਆ, ਭੇਜਿਆ ਸੀ ਮਨੁੱਖ ਬਣਾ ਕੇ ਬਣ ਗਿਆ ਪਸ਼ੂ, ਭੇਜਿਆ ਸੀ ਮਨੁੱਖ ਬਣਾ ਕੇ ਜੀ ਰਿਹਾ ਰਾਕਸ਼ਾਂ ਵਾਂਗੂ, ਭੇਜਿਆ ਸੀ ਮਨੁੱਖ ਬਣਾ ਕੇ ਜੀ ਰਿਹਾ ਲੋਭੀ ਹਲਕਾਏ ਹੋਏ ਕੁੱਤੇ ਦੀ ਤਰ੍ਹਾਂ। ਮਹਾਰਾਜ ਜੀ ਕਹਿੰਦੇ ਜੇ ਅਗਾਂਹ ਨਹੀਂ ਵਧਿਆ ਤੇ ਸ਼ਾਇਦ ਫਿਰ ਮੌਕਾ ਮਿਲ ਜਾਏ, ਤੇ ਜਿੱਥੇ ਹੈ ਸੀ ਜੇ ਉੱਥੋਂ ਵੀ ਪਿੱਛੇ ਤੁਰ ਗਿਆ, ਮਨੁੱਖਤਾ ਤੋਂ ਵੀ ਡਿੱਗ ਪਿਆ। ਤੇ ਫਿਰ ਬਾਣੀ ਕਹਿੰਦੀ ਹੈ ਇਸ ਤਰ੍ਹਾਂ ਦਾ ਧੱਕਾ ਲੱਗੇਗਾ ਭਾਈ, ਮੁੜ ਕੇ ਲੰਬੇ ਵਿਛੋੜੇ ਪੈਣਗੇ। ਸਾਰੀ ਸੰਗਤ ਬੋਲੋ ਸਤਨਾਮ ਵਾਹਿਗੁਰੂ। ਕਿਸ ਤਰ੍ਹਾਂ ਦੇ ਵਿਛੋੜੇ? ਮਨਮੁਖ ਆਵਹਿ, ਮਨਮੁਖ ਜਾਵਹਿ। ਵਾਰ ਵਾਰ ਮਨਮੁਖ ਬੰਦਾ ਆਉਂਦਾ ਹੈ, ਵਾਰ ਵਾਰ ਜਾਂਦਾ ਹੈ। ਜਿਤਨੇ ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨਾ ਮਾਸਾ ਹੈ। ਜਿਉਂਦਾ ਵੀ ਨਰਕ ਭੋਗਦਾ ਹੈ, ਨਰਕ ਵਰਗਾ ਜੀਵਨ ਗੁਜ਼ਾਰਦਾ।
भगत जी सुचेत करते ने सुधे सुधे रेग चलो तुम रेग रस्ता सीधा फड़ ली भाई सीधा रस्ता कौन फड़ाएगा सदके जाइए गुरु ग्रंथ साहब सच्चे पातशाह जी की बाणी तो कुर्बान जायो अपने गुरु तो मेरे साहब जी दे बचन ने बार जाऊं गुर अपने उपर मैं सदके जावा अपने गुरु तो कादे वास्ते मेरे गुरु ने की कीता है मैं क्यों सदके जावा बार जाऊं गुर अपने उपर जिन हर हर नाम दृढ़ाया ध्यान देना सीधा रस्ता है की है गुरु ने अपने नाल नहीं जोड़िया गुरु ने नाम नाल जोड़िया नाम ते नामी च फर्क कोई नहीं नाम नामी दे कोल ले जांदा जपण वाले नूं नामी दे विच मिला लैंदा नामी दे विच डोब दिंदा नामी दे विच अभेद कर दिंदा साहब जी कहिंदे बार जाऊं गुर अपने उपर मैं अपने गुरु तो सदके जावां किहो जे गुरु तो जिन हर हर नाम दृढ़ाया जिन्ने हरी दे नाम नू अंदर दृढ़ कराता नाम दा दृढ़ होना ही रस्ते नू सीधा करेगा गुरमुखो बेनती नू समझ लियो नाम जे आपां नहीं ना जपदे बाकी कर्म कांड भावे जिन्ने मर्जी करी जायो अजे तक सही रस्ता नहीं फड़िया आपां बाणी अपने अर्थ आप ही करी जांदी है मेरे साहब जी कहंदे बार जाऊं गुर अपने उपर जिन हर हर नाम दृढ़ाया महा उद्यान उद्यान कहंदे जंगल नू बड़ा भयानक जंगल है संसार कला भयानक ही नहीं इस जंगल दे विच हनेरा भी है महा उद्यान अंधकार में इस भयानक जंगल दे विच इस हनेरी रात दे विच जिन सीधा मार्ग दिखाया जिन्हें सीधा रस्ता दिखाता सीधा रस्ता महाराज जी ने सानू सीधा रस्ता दिखाया भाई नाम जपो नाम जपो नाम नू सिमरो नाम नू अराधो नाम दा पल्ला फड़ लवो ते नाम की करेगा जिदे नालों तुसी विछड़े हो उदे नाल तुहानू मिला दे एक बेनती होर समझ लियो दास अज ही किसे गुरमुख दे बचन सुन रहा सी विछड़े आपां सारे ही हां जे विछड़े ना होंदे ते धरती ते शायद आउंदे ही ना विछोड़े करके आपां आए हां सारे मिलाप वास्ते अवसर मिलिया है बहुत जन्म विछड़े थे माधो इहो जन्म तुम्हारे लिखे कह रविदास आस लग जीवो चिर भयो दर्शन देखे विछड़ना होर चीज है पर विसार देना होर चीज है आपां विछड़े सी कोई बहुत ही बुरी गल नहीं पर आपां ते परमात्मा नूं विसार दिता जेड़े विछोड़े विच रह के परमात्मा नूं विसार दे नहीं चेते रखदे ने उह दुबारा मिल पैंदे ने उह दुबारा उहदी गोद विच बैठ सकदे ने पर जिन्हां ने उस परमात्मा नूं विसार ही दिता विसार ही दिता भुला ही दिता मन दियां यादां विचों दूर ही कर दिता दिल दियां धड़कणां विचों जिहदे प्यार दे संगीत नूं खत्म ही कर दिता उह कदे मिल नहीं सकदे उह कदे मिल नहीं सकदे गुरु ग्रंथ साहिब सच्चे पातशाह जी दी बाणी नूं इस रूप विच कदे पढ़िए आपां दुनिया दे उत्ते आके बड़े चा बड़े लाड करदे हां किसे कोल बहुता धन आ जाए कहिंदे मैनूं चा चढ़ गया घर विच पुत दा जन्म हो जाए कहिंदे मैनूं चा चढ़ गया पुत दा विआह धरिया कहिंदे सारे परिवार नूं चा चढ़ गया
ਆਪਾਂ ਕਦੇ ਗੁਰੂ ਨੂੰ ਪੁੱਛਿਆ ਸੱਚੇ ਪਾਤਸ਼ਾਹ ਜੀ ਤੁਹਾਨੂੰ ਵੀ ਚਾਅ ਚੜਦਾ ਕਦੇ, ਤੁਹਾਨੂੰ ਵੀ ਚਾਅ ਚੜਦਾ ਕਦੇ? ਮਹਾਰਾਜ ਜੀ ਕਹਿੰਦੇ ਮੈਨੂੰ ਵੀ ਚੜਦਾ ਭਾਈ, ਮੈਂ ਵੀ ਤੇ ਚਾਹ ਦੇ ਵਿੱਚ ਰਹਿਣਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਦੱਸੋ ਫਿਰ ਤੁਹਾਨੂੰ ਕਿੱਦਾਂ ਦਾ ਚਾਹ ਚੜਦਾ? ਪੁੱਛੀਏ ਸਾਹਿਬ ਜੀ ਨੂੰ। ਸਾਰੇ ਬੋਲਿਓ ਨਾਲ। ਜਦੋਂ ਆਪਾਂ ਬੋਲਦੇ ਹਾਂ ਨਾ ਗੁਰਮੁਖੋ, ਸਰੀਰਕ ਤੌਰ ਤੇ ਮਾਨਸਿਕ ਤੌਰ ਤੇ ਸਾਵਧਾਨਤਾ ਆਉਂਦੀ ਹੈ, ਤੇ ਜਿੰਨੇ ਜਿੰਨੇ ਆਪਾਂ ਸਾਵਧਾਨ ਹੋਵਾਂਗੇ ਨਾ, ਸੁਚੇਤ ਹੋਵਾਂਗੇ, ਜਾਗਾਂਗੇ ਅੰਦਰੋਂ, ਓਨੇ ਓਨੇ ਆਪਣੇ ਸਾਹਿਬ ਦੇ ਨੇੜੇ ਹੋਵਾਂਗੇ ਆਪਾਂ। ਜਿੰਨੇ ਜਿੰਨੇ ਸੌਈ ਜਾਵਾਂਗੇ ਦੂਰ ਹੋਈ ਜਾਵਾਂਗੇ, ਜਿੰਨੇ ਜਿੰਨੇ ਜਾਗਦੇ ਜਾਵਾਂਗੇ ਓਨੇ ਓਨੇ ਹੀ ਨੇੜੇ ਹੁੰਦੇ ਜਾਵਾਂਗੇ। ਕੀ ਕਹਿੰਦੇ ਨੇ ਮੇਰੇ ਸਾਹਿਬ ਜੀ, ਉਹਨਾਂ ਨੂੰ ਕਿਸ ਤਰ੍ਹਾਂ ਦਾ ਚਾਅ ਹੈ? ਵਿਸਰ ਨਾਹੀਂ ਦਾਤਾਰ ਵਿਸਰ ਨਾਹੀਂ ਦਾਤਾਰ ਆਪਣਾ ਨਾਮ ਦੇਹੋ ਆਪਣਾ ਨਾਮ ਦੇਹੋ ਵਿਸਰ ਨਾਹੀਂ ਦਾਤਾਰ ਵਿਸਰ ਨਾਹੀਂ ਦਾ ਸਾਰੇ ਬੋਲੋ ਜੀ ਵਿਸਰ ਨਾਹੀਂ ਦਾਤਾਰ ਵਿਸਰ ਨਾਹੀਂ ਦਾਤਾਰ ਆਪਣਾ ਨਾਮ ਦੇਹੋ ਆਪਣਾ ਸਾਰੇ ਬੋਲੋ ਹੇ ਮੇਰੇ ਵਾਹਿਗੁਰੂ ਮੈਨੂੰ ਕਦੇ ਭੁੱਲ ਨਾ, ਮੇਰੇ ਮਨ ਵਿੱਚੋਂ ਕਦੇ ਦੂਰ ਨਾ ਹੋ, ਮੇਰੀਆਂ ਯਾਦਾਂ ਵਿੱਚ ਵਸ ਜਾ, ਮੈਨੂੰ ਵਿਸਰ ਨਾ ਕਦੇ ਵੀ। ਮੈਂ ਤੇਰੇ ਚਰਨਾਂ 'ਚੋਂ ਇਹ ਦਾਤ ਮੰਗਦਾ ਹਾਂ। ਮੇਰੇ ਸਾਹਿਬ ਜੀ ਇਹ ਦਾਤ ਕਿਉਂ ਮੰਗਦੇ ਹੋ? ਲੋੜ ਕੀ ਹੈ? ਮਹਾਰਾਜ ਜੀ ਕੀ ਕਹਿੰਦੇ ਨੇ ਅਗਲੀ ਪੰਕਤੀ 'ਚ? ਧਿਆਨ ਦਿੱਤਾ ਕਦੇ ਇਹਨਾਂ ਬਚਨਾਂ ਵੱਲ? ਕੀ ਕਹਿੰਦੇ ਨੇ ਸਾਹਿਬ ਜੀ? ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਹੋ ਨਾਨਕ ਚਾਓ ਹੋ ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਹੋ ਨਾਨਕ ਚਾਓ ਬੋਲੋ ਜੀ। ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਹੋ ਨਾਨਕ ਚਾਓ ਹੋ ਗੁਣ ਗਾਵਾਂ ਦਿਨ ਰਾਤ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਹੋ ਨਾਨਕ ਚਾਓ ਹੋ ਬੋਲੋ ਜੀ। ਵਾਹਿਗੁਰੂ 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 ਜਪੋ
Vaheguru, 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 Sare bolo. Vaheguru, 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 Gadke. Vaheguru, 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 ਗਾਵਾਂ ਕਿੰਨੀ ਦੇਰ ਵਾਸਤੇ ਦਿਨ ਰਾਤ ਦਾ ਰਿਸ਼ਤਾ ਜੋੜਨਾ ਦਿਨ ਰਾਤ ਦਾ ਕੁਝ ਫੁੱਲ ਜਿਹੜੇ ਆ ਨਾ ਗੁਰਮੁਖੋ ਸਰਦੀ ਚ ਖਿੜਦੇ ਆ ਕੁਝ ਗਰਮੀ ਚ ਖਿੜਦੇ ਆ ਕੁਝ ਬਸੰਤ ਚ ਖਿੜਦੇ ਆ ਕੁਝ ਬਰਸਾਤਾਂ ਚ ਖਿੜਦੇ ਆ ਪਰ ਭਗਤ ਜੀ ਕਹਿੰਦੇ ਇਸ ਤਰ੍ਹਾਂ ਦਾ ਬੀਜ ਬੀਜ ਜਿਹੜਾ ਸਾਰਾ ਸਾਲ ਹੀ ਖਿੜਿਆ ਰਹੇ ਸਾਰਾ ਸਾਲ ਖਿੜੇ ਜਿਹੜਾ ਜਿਹਨੂੰ ਸਾਰਾ ਸਾਲ ਹੀ ਫਲ ਲੱਗਣਾ ਗੁਣ ਗਾਵਾਂ ਦਿਨ ਰਾਤ ਨਾਨਕ ਚਾਹੋ ਇਹੋ ਆਪਾਂ ਵਿਸ਼ੇ ਵੱਲ ਮੁੜੀਏ ਬਾਹਰ ਜਾਊਂ ਗੁਰ ਆਪਣੇ ਉੱਪਰ ਜਿਨ ਹਰ ਹਰ ਨਾਮ ਦ੍ਰਿੜਾਇਆ ਮਹਾ ਉਧਿਆਨ ਅੰਧਕਾਰ ਮੈਂ ਜਿਨ ਸਿੱਧਾ ਮਾਰਗ ਦਿਖਾਇਆ ਸੋਧੇ ਸੋਧੇ ਰੇਗ ਚੱਲੋ ਤੁਮ ਹੁਣ ਗੁਰੂ ਨੇ ਦੱਸਤਾ ਵੀ ਸਿੱਧਾ ਰਸਤਾ ਕੀ ਹੈ ਭਗਤ ਜੀ ਕਹਿੰਦੇ ਸਿੱਧੇ ਰਸਤੇ ਤੇ ਤੁਰੋ ਕੇਵਲ ਰਸਤਾ ਪੁੱਛੋ ਹੀ ਨਾ ਤੁਰੋ ਆਪਾਂ ਪੁੱਛਦੇ ਹਾਂ ਪਰ ਤੁਰਦੇ ਨਹੀਂ ਹਾਂ ਪੁੱਛਤ ਪਥਕ ਤਹਿ ਮਾਰਗ ਨਾ ਧਰੈ ਪੱਗ ਪ੍ਰੀਤਮ ਕੈ ਦੇਸ ਕੈਸੇ ਬਤਨ ਸਜਾਈਐ ਪੁੱਛੀ ਜਾ ਰਹੇ ਹਾਂ ਰਸਤਾ ਹਰ ਸਾਲ ਪੁੱਛੀ ਜਾਂਦੇ ਹਾਂ ਸੰਗਰਾਂਦ ਆਉਂਦੀ ਹੈ ਜਾਂਦੇ ਹਾਂ ਗੁਰਦੁਆਰੇ ਮਹਾਰਾਜ ਰਸਤਾ ਦੱਸਦੇ ਨੇ ਮਨ ਦਾ ਕੋਈ ਨਹੀਂ ਅੰਮ੍ਰਿਤ ਵੇਲੇ ਜਾਂਦੇ ਹਾਂ ਮੱਥਾ ਟੇਕਦੇ ਹਾਂ ਮਹਾਰਾਜ ਰਸਤਾ ਦੱਸਦੇ ਨੇ ਕਹਿੰਦੇ ਸਾਨੂੰ ਸਮਝ ਹੀ ਨਹੀਂ ਆਈ ਕੀ ਕਹਿੰਦੀ ਹੈ ਬਾਣੀ ਮੱਥਾ ਜ਼ਰੂਰ ਟੇਕ ਲਈਦਾ ਭਗਤ ਜੀ ਕਹਿੰਦੇ ਸੂਧੇ ਸੂਧੇ ਰੇਗ ਚੱਲੋ ਤੁਮ ਨਤਰ ਕੋ ਧੱਕਾ ਦਵਈ ਹੈ ਰੇ ਜੇ ਨਾ ਗੱਲ ਮੰਨੀ ਫਿਰ ਪਛਤਾਏਗਾ ਭਾਈ ਬੜਾ ਭੈੜਾ ਧੱਕਾ ਵੱਜੇਗਾ ਮੁੜ ਕੇ ਡਿੱਗ ਜਾਏਗਾ ਡੂੰਘੀ ਖਾਈ ਚ ਜਿੱਥੋਂ ਨਿਕਲਿਆ ਨੀ ਜਾਣਾ ਅੱਗੇ ਫਿਰ ਚੋਟ ਕੀਤੀ ਸਾਡੇ ਹੰਕਾਰ ਤੇ ਸਾਨੂੰ ਸੱਚਾਈ ਤੋਂ ਜਾਣੂ ਕਰਾਇਆ ਕਹਿਣ ਲੱਗੇ ਬਾਰੇ ਬੁੱਢੇ ਤਰੁਨੇ ਭਈਆ ਕੋਈ ਬੱਚਾ ਜਵਾਨ ਭਾਵੇਂ ਬੁੱਢਾ ਹੋਵੇ ਜਦੋਂ ਵਾਰੀ ਆ ਗਈ ਸਭ ਹੋਂ ਜੰਮ ਲੈ ਜਈ ਹੈ ਰੇ ਮੌਤ ਦੇ ਫਰਿਸ਼ਤੇ ਨੇ ਸਭਨਾਂ ਨੂੰ ਲੈ ਜਾਣਾ ਮਾਨਸ ਬਪਰਾ ਮੂਸਾ ਕੀਨੋ ਮੀਚ ਬਲਈ ਆ ਖਈ ਹੈ ਰੇ ਇਹ ਬੰਦਿਆ ਤੇਰੀ ਔਕਾਤ ਕੀ ਹੈ ਤੈਨੂੰ ਪਤਾ ਤੇਰੀ ਔਕਾਤ ਕੀ ਹੈ ਤੇਰੀ ਔਕਾਤ ਇੱਕ ਚੂਹੇ ਦੀ ਨਿਆਈ ਹੈ
मौत रूपी बिल्ली तेरे पिछे लगी हुई है, तेनू पकड़न दी तांग विच तेरे नाल नाल तुरी फिरदी है। बाणी कह रही है, मरण लिखाए मंडल में आए, क्यों रहना चलना परथाए। मानस बपरा मूसा कीनो मीच बलैया खई हरे, तेनू चूहे वांगू बनाया मौत बिल्ली दी न्याई, जदों वेला आया उस मौत ने चपट लेना, खत्म कर देनी तेरी कहानी। भगत जी सारिया ते ही कानून लागू है। कहन लगे बिलकुल, धनवंता अर निर्धन मन ई, तां की कछु न कानी रे। अमीर निर्धन गरीब मन ई सधारण मनुख, मौत ने किसी की लिहाज नहीं करनी। राजा प्रजा सम कर मारे ऐसो काल वडानी रे। राजा प्रजा कोई भी होवे, मौत सबना नु ले ही जाएगी। अगली पंक्ति विच बड़ा प्यार वरताया उन्होंने, की कहन लगे, हर के सेवक सारे बोलो सतनाम श्री वाहिगुरु। हरी दे सेवक, हरी दे सेवक, नानक सेवक सोई आखी है। सेवक सानू भी कहती है दुनिया, पर बाणी कहती है सेवक ओनू आखो जिन्हें अपने हंकार का सिर वढ़ता, गुरु के चरणा च सिर वढ़ के धरता। अपना सिर वढ़ के धरन का मतलब की हंकार छड़ता। नानक सेवक सोई आखी है, जो सिर धरे उतार, सतगुरु का भाणा मन लै शब्द रखे उरतार। सेवक कौन है जेड़ा भाणे च आ गया, रजा च आ गया, हुक्म च आ गया, शब्द नो गुरु दे हुक्म नो जिन्हें अपने अंदर हिरदे तक संभाल के रख लिया। हर के सेवक जो हर पाए, सेवक बनना होर चीज है। सेवक बन के प्यारे दिया निगाहां दे विच प्रवान हो जाना, ये होर चीज है। सारे बोलो जी सतनाम श्री वाहिगुरु। प्रवान होना सेवा इस तरह करो गुरमुखो, आपां गुरु दे दर ते प्रवान हो जाइए। इस तरह सेवा करनी चाहिए है। आपां दुनिया नूं खुश करन वास्ते सेवा करदे हां। सा सेवा कीती सफल है जित सतगुर का मन मन्ने, जां सतगुर का मन मन्निया तां पाप कसमल पन्ने। सो सेवक जो लाया सेव, तिन ही पाए निरंजन देव। हर के सेवक जो हर पाए, ओ हरी दे सेवक जेड़े उन्हों पा गए, तिन की कथा नरारी रे। उन्हां दी कथा उन्हां दी गलबात बाकी दुनिया तो अलग है, विलखण है, क्योंकि उन्हां दे जीवन दा ढंग विलखण है, उन्हां दी सोच विलखण है, उन्हां दी मर्यादा विलखण है। खालसा कौन है जिहड़ा दुनिया तो न्यारा है, विलखण है जिहड़ा गुरु दे दसे हुए राह ते चलण वाला। भगत जी कहिंदे, हर के सेवक जो हर पाए, तिन की कथा नरारी रे। शाम दा वेला धन गुरु अर्जन देव सच्चे पातशाह जी कुछ गुरसिखां नूं नाल लै के तरन तारण साहिब दे इलाके विच खानपुर नगर दी जूह विच पहुंचे। बरसात दा मौसम, एक रुख दे थले जाके महाराज जी ने आसन लाया। सारे पिंड नूं पता लग गया भी गुरु साहिब जी आए ने, पर कोई भी मत्था टेकन नहीं आया, कोई भेटा लैके नहीं आया, किसी ने आके दर्शन नहीं किए। एक बेनती समझ लियो गुरमुखो, साढ़े पिंडां विच छप्पड़ होंदे ना, छप्पड़ इन्हां छप्पड़ां दे
ਕੰਢਿਆਂ ਦੇ ਉੱਤੇ ਕਿੱਕਰਾਂ ਦੇ ਰੁੱਖ ਹੁੰਦੇ ਸੀ ਪਹਿਲਾਂ ਤੇ ਕਿੱਕਰਾਂ ਦਾ ਬੂਰ ਝੜ ਝੜ ਕੇ ਛੱਪੜ ਭਰ ਜਾਂਦੇ ਛੱਪੜ ਭਰ ਜਾਂਦੇ ਬੂਰ ਇੰਨਾ ਕੁ ਫੈਲ ਜਾਂਦਾ ਕਿ ਪਾਣੀ ਥੱਲੇ ਲੁੱਕ ਹੀ ਜਾਂਦਾ ਦੇਖਣ ਵਾਲੇ ਨੂੰ ਏਦਾਂ ਲੱਗਦਾ ਸੀ ਵੀ ਜਿੱਦਾਂ ਹਰਾ ਹਰਾ ਘਾਹ ਉੱਗਿਆ ਹੋਵੇ ਹੁੰਦਾ ਸੀ ਬੂਰ ਪਰ ਉਹਦੇ ਥੱਲੇ ਪਾਣੀ ਹੈ ਉਹ ਦਿਸ ਨਹੀਂ ਰਿਹਾ ਬਾਣੀ ਪਤਾ ਕੀ ਕਹਿੰਦੀ ਹੈ ਕਹਿੰਦੇ ਜਿਹੜਾ ਲੋਭੀ ਬੰਦਾ ਹੁੰਦਾ ਨਾ ਉਹਦੀਆਂ ਅੱਖਾਂ ਦੇ ਸਾਹਮਣੇ ਬੂਰ ਆ ਜਾਂਦਾ ਉਹਨੂੰ ਗੁਰੂ ਨਹੀਂ ਦਿਸਦਾ ਫਿਰ ਉਹਨੂੰ ਗੁਰੂ ਨਹੀਂ ਦਿਸਦਾ ਉਹ ਗੁਰੂ ਨੂੰ ਵੀ ਬੰਦਾ ਹੀ ਸਮਝੀ ਜਾਂਦਾ ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ ਜੀ ਦੇ ਬਚਨ ਨੇ ਵਰਿਆ ਦਰਗਹਿ ਗੁਰੂ ਕੀ ਕੁਦਰਤੀ ਨੂਰ ਧਿਆਨ ਦੇਣਾ ਕਹਿੰਦੇ ਬਾਣੀ ਵੱਲ ਮਹਾਰਾਜ ਜੀ ਕਹਿੰਦੇ ਗੁਰੂ ਦੀ ਹਜ਼ੂਰੀ ਵਿੱਚ ਤੇ ਨੂਰ ਵਰਸਦਾ ਹੈ ਨੂਰ ਪਰ ਸ਼ਰਧਾ ਵਾਲਿਆਂ ਨੂੰ ਦਿਸਦਾ ਤੇ ਲੋਭੀ ਕਹਿੰਦਾ ਇੱਥੇ ਕੀ ਲੈਣਾ ਕੀ ਲੈਣਾ ਇੱਥੇ ਇਹਨਾਂ ਦਾ ਤੇ ਕੰਮ ਹੀ ਇਹ ਹੈ ਮਹਾਰਾਜ ਜੀ ਨੇ ਉਹਦੀ ਬਿਰਤੀ ਦੱਸਤੀ ਮਹਾਰਾਜ ਜੀ ਕਹਿੰਦੇ ਲੱਭ ਬਿਨਾ ਹੈ ਮਾਨਸਾ ਜਿਉ ਪਾਣੀ ਬੂਰ ਕਹਿੰਦੇ ਲੋਭੀ ਬੰਦਿਆ ਉਹ ਗੁਰੂ ਦੀ ਹਜ਼ੂਰੀ ਵਿੱਚ ਤੇ ਅੰਮ੍ਰਿਤ ਵਰਸ ਰਿਹਾ ਪਰ ਤੇਰੀਆਂ ਅੱਖਾਂ ਦੇ ਅੱਗੇ ਬੂਰ ਆ ਗਿਆ ਜਿਵੇਂ ਪਾਣੀ ਤੇ ਬੂਰ ਆ ਜਾਏ ਉਹ ਪਾਣੀ ਨੂੰ ਢੱਕ ਲੈਂਦਾ ਹੈ ਤੇਰੀਆਂ ਅੱਖਾਂ ਦੇ ਸਾਹਮਣੇ ਮੋਤੀਆ ਉੱਤਰ ਆਇਆ ਤੈਨੂੰ ਗੁਰੂ ਵੀ ਗੁਰੂ ਨਹੀਂ ਦਿਸ ਰਿਹਾ ਤੈਨੂੰ ਗੁਰੂ ਵੀ ਗੁਰੂ ਨਜ਼ਰ ਨਹੀਂ ਆ ਰਿਹਾ ਤੈਨੂੰ ਸੰਗਤਾਂ ਵਿੱਚੋਂ ਰੱਬ ਕੀ ਦਿਸਣਾ ਤੈਨੂੰ ਤੇ ਗੁਰੂ ਚੋਂ ਨਹੀਂ ਦਿਸ ਰਿਹਾ ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਪਿੰਡ ਵੱਸਦਾ ਹੈ ਦੇਖਣ ਨੂੰ ਵੱਸਦਾ ਹੈ ਬੜੇ ਵੱਡੇ ਵੱਡੇ ਘਰ ਨੇ ਬੜੀਆਂ ਵੱਡੀਆਂ ਵੱਡੀਆਂ ਅਟਾਰੀਆਂ ਨੇ ਭਾਈ ਬਿਧੀ ਚੰਦ ਜੀ ਹੱਥ ਜੋੜ ਕੇ ਕਹਿੰਦੇ ਸੱਚੇ ਪਾਤਸ਼ਾਹ ਕੋਈ ਵੀ ਨਹੀਂ ਆਇਆ ਕਮਾਲ ਹੋ ਗਈ ਮੈਨੂੰ ਤੁਸੀਂ ਆਗਿਆ ਤੇ ਦਿਓ ਮੈਂ ਪਿੰਡ ਦੀਆਂ ਗਲੀਆਂ ਚ ਜਾ ਕੇ ਲੋਕਾਂ ਨੂੰ ਦੱਸਾਂ ਤੇ ਸਹੀ ਵੀ ਤੁਹਾਡੇ ਪਿੰਡ ਚ ਰੱਬ ਆ ਗਿਆ ਜੇ ਤੁਹਾਡੇ ਪਿੰਡ ਚ ਗੁਰੂ ਸਾਹਿਬ ਆ ਗਏ ਜੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਬਿਧੀ ਚੰਦਾ ਬੈਠ ਜਾ ਇਹਨਾਂ ਨੂੰ ਪਤਾ ਤੇ ਸਭ ਕੁਝ ਹੈ ਪਰ ਇਹਨਾਂ ਦੇ ਨੇਤਰਾਂ ਦੇ ਅੱਗੇ ਬੂਰ ਆਇਆ ਹੋਇਆ ਇਹਨਾਂ ਨੂੰ ਦਿਸਦਾ ਨਹੀਂ ਇਹ ਅਗਿਆਨਤਾ ਦੇ ਵਿੱਚ ਡੁੱਬ ਗਏ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੱਚਾਈ ਤੋਂ ਨਾ ਵਾਕਿਫ ਹੋ ਕੇ ਬੈਠ ਗਏ ਸੱਚਾਈ ਤੋਂ ਇਹਨਾਂ ਨੇ ਮੂੰਹ ਫੇਰ ਲਿਆ ਗੁਰੂ ਪਾਤਸ਼ਾਹ ਜੀ ਬੈਠੇ ਸ਼ਾਮ ਦਾ ਵੇਲਾ ਹੋ ਗਿਆ ਗੁਰਸਿੱਖਾਂ ਨੇ ਰਲ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਥੋੜੀ ਥੋੜੀ ਰਾਤ ਸਿਰ ਤੇ ਆ ਗਈ ਬੂੰਦਾ ਬਾਂਦੀ ਹੋ ਰਹੀ ਹੈ ਸਾਹਮਣੇ ਇੱਕ ਸਰੀਰ ਤੁਰਿਆ ਹੁੰਦਾ ਹੈ ਇੱਕ ਮਨੁੱਖ ਤੁਰਿਆ ਹੁੰਦਾ ਹੈ ਸਿਰ ਦੇ ਉੱਤੇ ਲੱਕੜਾਂ ਦੀ ਭੰਡ ਚੁੱਕੀ ਹੋਈ ਹੈ ਬੜੀ ਧੀਮੀ ਬੜੀ ਪਿਆਰੀ ਬੜੀ ਸੁਹਾਵੀ ਚਾਲ ਹੈ ਉਸਦੀ ਤੁਰਿਆ ਹੁੰਦਾ ਪਿੰਡ ਵੱਲ ਨੂੰ ਉਹਦੀ ਰਸਨਾ ਤੇ ਕੁਝ ਬੋਲ ਨੇ ਉਹਦੀ ਰਸਨਾ ਕੁਝ ਗਾ ਰਹੀ ਹੈ ਉਹਦਾ ਹਿਰਦਾ ਕੁਝ ਮੰਗ ਰਿਹਾ ਹੈ ਸੰਗਤ ਜੀ ਇੱਕ ਬੇਨਤੀ ਨੋਟ ਕਰ ਲਿਓ ਜਦੋਂ ਆਪਾਂ ਰੱਬ ਨੂੰ ਮੰਗਾਂਗੇ ਨਾ ਫਿਰ ਬਾਣੀ ਪੜ੍ਹਨ ਦਾ ਸਵਾਦ ਹੋਰ ਹੈ ਸਾਡੇ ਮਨ ਦੀ ਮੰਗ ਕੁਝ ਹੋਰ ਹੈ ਮੂੰਹ ਦੀ ਮੰਗ ਕੁਝ ਹੋਰ ਹੈ ਮਨ ਦੀ ਮੰਗ ਤੇ ਮੂੰਹ ਦੀ ਮੰਗ ਇੱਕ ਹੋ ਜਾਏ ਇਹ ਸ਼ਖਸ ਜਿਹੜਾ ਤੁਰਿਆ ਆ ਰਿਹਾ ਇਹਦੇ ਮਨ ਦੀ ਮੰਗ ਇਹਦੇ ਮੂੰਹ ਦੀ ਮੰਗ ਇੱਕੋ ਹੀ ਹੈ ਕੀ ਗਾਉਂਦਾ ਆ ਰਿਹਾ ਕੀ ਪੜ੍ਹਦਾ ਆ ਰਿਹਾ ਸਾਰੀ ਸੰਗਤ ਬੋਲਿਓ ਪਿਆਰ ਦੇ ਨਾਲ ਅਸੀਂ ਦਰਸ ਤੇਰੇ ਦੇ ਪਿਆਸੇ ਜੀ ਦੇ ਦਰਸ਼ਨ ਭੁੱਖ ਲਾ ਸਾਡੀ ਦਰਸ ਤੇਰੇ ਦੇ ਪਿਆਸੇ ਜੀ ਦੇ ਦਰਸ਼ਨ ਭੁੱਖ ਲਾ ਸਾਡੀ ਪਿਆਸੇ ਜੀ
ਸਾਰੇ ਵੱਲੋਂ ਕਿਤੇ ਭੁੱਖ ਲੱਗ ਜੇ ਸਾਨੂੰ ਦਰਸ ਤੇਰੇ ਦੇ ਪਿਆਸੇ ਜੀ ਦਰਸ ਤੇਰੇ ਦੇ ਪਿਆਸੇ ਜੀ ਦੇ ਦਰਸ਼ਨ ਭੁੱਖ ਲਾਲ ਸਾਡੀ ਦਰਸ ਤੇਰੇ ਦੇ ਪਿਆਸੇ ਜੀ ਦੇ ਦਰਸ਼ਨ ਭੁੱਖ ਲਾਲ ਸਾਡੀ ਦੇ ਦਰਸ ਭੁੱਖ ਲਾ ਸਾਡੀ ਅਸੀਂ ਦਰਸ ਤੇਰੇ ਦੇ ਪਿਆਸੇ ਮੈਂ ਇਹੀ ਮੰਗਾਂ ਮੈਨੂੰ ਇਹੀ ਦੇਵੋ ਇਹ ਖੈਰ ਪਾਓ ਵਿੱਚ ਕਾਸੇ ਮੈਂ ਤੇਰੇ ਤੋਂ ਇਹੀ ਮੰਗਦਾ ਮੈਨੂੰ ਇਹੀ ਚਾਹੀਦਾ ਮੇਰਾ ਭਾਂਡਾ ਇਸ ਵਾਸਤੇ ਬਣਿਆ ਸੱਚੇ ਪਾਤਸ਼ਾਹ ਮੈਨੂੰ ਆਪਣੇ ਦਰਸ਼ਨਾਂ ਦੀ ਖੈਰ ਪਾ ਦੇ ਸ਼ਬਦ ਪੜ੍ਹਦਾ ਤੁਰਿਆ ਹੁੰਦਾ ਸੀ ਸੀਸ ਦੇ ਉੱਤੇ ਲੱਕੜਾਂ ਦੀ ਪੰਡ ਧਰੀ ਦੇਖਿਆ ਰੁੱਖ ਦੇ ਥੱਲੇ ਪੰਜ ਚਾਰ ਸਰੀਰ ਬੈਠੇ ਨੇ ਇਹ ਨਹੀਂ ਪਤਾ ਕਿ ਦਿਲ ਦਾ ਸ਼ਹਿਨਸ਼ਾਹ ਬੈਠਾ ਹੈ ਹਨੇਰਾ ਹੈ ਮਨ ਵਿੱਚ ਸੇਵਾ ਦਾ ਚਾਅ ਹੈ ਸਾਨੂੰ ਸਾਲ ਬਾਅਦ ਚਾਅ ਚੜ੍ਹਦਾ ਪੂਰਨਮਾਸ਼ੀ ਨੂੰ ਚੜ੍ਹਦਾ ਸੰਗਰਾਂਦ ਨੂੰ ਚੜ੍ਹਦਾ ਵੀ ਸੇਵਾ ਕਰ ਰਹੀਏ ਹੁਣ ਕਿਸੇ ਨੂੰ ਮੱਸਿਆ ਨੂੰ ਚਾਅ ਚੜ੍ਹਦਾ ਵੀ ਗੁਰਦੁਆਰੇ ਜਾ ਕੇ ਸੇਵਾ ਕਰ ਰਹੀਏ ਮਾੜੀ ਗੱਲ ਨਹੀਂ ਇਹ ਪੂਰਨਮਾਸ਼ੀ ਸੰਗਰਾਂਦ ਮੱਸਿਆ ਸਾਲਾਨਾ ਸਮਾਗਮਾਂ ਦੇ ਉੱਤੇ ਜਿਹੜੀ ਆਪਾਂ ਸੇਵਾ ਕਰਦੇ ਹਾਂ ਇਹ ਕੈਂਪ ਲੱਗੇ ਹੋਏ ਨੇ ਕੈਂਪ ਇਹ ਕਲਾਸਾਂ ਲੱਗ ਰਹੀਆਂ ਇੱਥੇ ਸੇਵਾ ਕਰਨੀ ਸਿੱਖ ਕੇ ਸਿੱਖ ਨੇ ਸਾਰੀ ਜ਼ਿੰਦਗੀ ਸੇਵਾ ਕਰਨ ਵਾਲਾ ਸੁਭਾਅ ਬਣਾ ਕੇ ਜਾਣਾ ਹੈ ਇਹ ਨਹੀਂ ਵੀ ਕਿਸੇ ਖਾਸ ਦਿਨ ਤੇ ਸੇਵਾ ਹੋ ਸਕਦੀ ਹੈ ਸਿੱਖ ਦੇ ਸੁਭਾਅ ਦੇ ਵਿੱਚ ਸੇਵਾ ਹੁੰਦੀ ਹੈ ਉਹਦੇ ਅੰਦਰ ਕੁਦਰਤੀ ਸੇਵਾ ਦੀ ਲਗਨ ਹੁੰਦੀ ਹੈ ਇਹ ਸੱਜਣ ਨੇ ਦੇਖਿਆ ਪੰਜ ਚਾਰ ਸਰੀਰ ਬੈਠੇ ਨੇ ਰਾਤ ਸਿਰ ਤੇ ਹੈ ਬੇਸ਼ੱਕ ਤੇਰੇ ਕੋਲ ਮਕਾਨ ਨਹੀਂ ਸੋਹਣਾ ਤੇਰੇ ਘਰ ਵਿੱਚ ਬਿਸਤਰੇ ਸੋਹਣੇ ਨਹੀਂ ਤੇਰੇ ਘਰ ਦੇ ਵਿੱਚ ਇੰਨਾ ਰਾਸ਼ਨ ਨਹੀਂ ਕਿ ਤੂੰ ਚੰਗੀ ਤਰ੍ਹਾਂ ਇਹਨਾਂ ਦੀ ਸੇਵਾ ਕਰ ਸਕੇ ਪਰ ਮਨਾਂ ਤੋਂ ਗੁਰੂ ਕਾ ਸਿੱਖ ਕਹਾਉਂਦਾ ਹੈ ਸਿੱਖ ਕਹਾਉਂਦਾ ਹੈ ਤੂੰ ਤੇ ਗੁਰੂ ਦਾ ਜਿਹੜਾ ਸਿੱਖ ਹੁੰਦਾ ਨਾ ਉਹ ਜਦੋਂ ਵੀ ਗੁਰੂ ਦੇ ਸਾਹਮਣੇ ਜਾਂਦਾ ਹੈ ਜਦੋਂ ਵੀ ਜਾਂਦਾ ਹੈ ਇੱਕੋ ਹੀ ਗੱਲ ਕਹਿੰਦਾ ਸੱਚੇ ਪਾਤਸ਼ਾਹ ਮੇਰੇ ਜੀਵਨ ਵਿੱਚੋਂ ਭਾਵੇਂ ਸਭ ਕੁਝ ਖੁੱਸ ਜਾਏ ਇੱਕ ਸੇਵਾ ਤੇ ਇੱਕ ਸਿਮਰਨ ਤੋਂ ਮੈਨੂੰ ਅਲੱਗ ਨਾ ਕਰੀ ਆਪਣੇ ਚਰਨਾਂ ਦੀ ਸੇਵਾ ਤੇ ਸਿਮਰਨ ਦੀ ਦਾਤ ਨਾਲ ਮੈਨੂੰ ਜੋੜ ਕੇ ਰੱਖੀ ਸਿੱਖਾ ਤੇਰਾ ਫਰਜ਼ ਬਣਦਾ ਹੈ ਇਹਨਾਂ ਆਏ ਹੋਏ ਪ੍ਰਾਹੁਣਿਆਂ ਦੀ ਅਤਿਥੀਆਂ ਦੀ ਮੁਸਾਫਰਾਂ ਦੀ ਸੇਵਾ ਕਰ ਘਰ ਨੂੰ ਜਾਣ ਦੀ ਬਜਾਏ ਰੁੱਖ ਉਹਨਾਂ ਵੱਲ ਕੀਤਾ ਨੇੜੇ ਜਾ ਕੇ ਬੜੇ ਪਿਆਰ ਨਾਲ ਆਵਾਜ਼ ਦਿੱਤੀ ਸੱਜਣੋ ਰਾਤ ਪਈ ਹੈ ਰੁੱਖ ਥੱਲੇ ਬੈਠੇ ਹੋ ਇਸ ਬੱਸ ਦੇ ਪਿੰਡ ਵਿੱਚ ਤੁਹਾਨੂੰ ਕਿਸੇ ਨੇ ਆਪਣੇ ਘਰ ਨਹੀਂ ਰੱਖਿਆ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨਾਲ ਦੀ ਨਾਲ ਬੋਲੇ ਭਾਈ ਹੇਮਿਆ ਤੇਰੇ ਤੋਂ ਬਿਨਾ ਸਾਨੂੰ ਕਿੰਨੇ ਰੱਖਣਾ ਸੀ ਪਿਆਰਿਆ ਤੇਰੇ ਤੋਂ ਬਿਨਾ ਕਿੰਨੇ ਰੱਖਣਾ ਸੀ ਗੁਰੂ ਵੀ ਪਿਆਰ ਵਾਲਿਆਂ ਕੋਲ ਹੀ ਰਹਿ ਕੇ ਖੁਸ਼ ਹੈ ਧਿਆਨ ਦੇਣਾ ਗੁਰੂ ਕੀ ਸੰਗਤ ਗੁਰੂ ਵੀ ਭਾਵਨਾ ਵਾਲਿਆਂ ਦੇ ਕੋਲ ਜਾ ਕੇ ਖੁਸ਼ ਹੈ ਬਾਣੀ ਕਹਿ ਰਹੀ ਹੈ ਰਾਜਨ ਕੌਣ ਤੁਮਾਰੇ ਆਵੇ ਐਸੋ ਭਾਵ ਵਿਦਰ ਕੋ ਦੇਖਿਓ ਉਹ ਗਰੀਬ ਮੋਹੇ ਭਾਵੇ
ਘਰ ਤੇ ਬੜੇ ਆਏ ਸੀ ਰਸਤੇ ਚ ਜਦੋਂ ਸੁਲਤਾਨਪੁਰੋਂ ਤੁਰੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨਾ ਕਹਿੰਦਾ ਸੀ ਸੱਚੇ ਪਾਤਸ਼ਾਹ ਇੰਨੀਆਂ ਵੱਡੀਆਂ ਵੱਡੀਆਂ ਹਵੇਲੀਆਂ ਲੰਘ ਗਈਆਂ ਕਿਤੇ ਤੇ ਖਲੋ ਜਾਓ ਮਹਾਰਾਜ ਜੀ ਨੇ ਜਾ ਕੇ ਇੱਕ ਟੁੱਟੀ ਭੱਜੀ ਜੀ ਦੀਵਾਰ ਛੋਟਾ ਜਿਹਾ ਲੱਕੜੀ ਦਾ ਬੂਹਾ ਭਾਈ ਲਾਲੋ ਦੀ ਕੁਟੀਆ ਉਸ ਬੂਹੇ ਨੂੰ ਖੜਕਾਇਆ ਭਾਈ ਲਾਲੋ ਖੋਲ ਦਰਵਾਜ਼ਾ ਤੈਨੂੰ ਮਿਲਣ ਵਾਸਤੇ ਆਏ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਹਿਮਿਆ ਤੇਰੇ ਤੋਂ ਬਗੈਰ ਸਾਨੂੰ ਕਿੰਨੇ ਰੱਖਣਾ ਧਾ ਕੇ ਚਰਨਾਂ ਤੇ ਡਿੱਗਿਆ ਚਰਨ ਫੜ ਲਏ ਸਾਹਿਬ ਜੀ ਤੁਸੀਂ ਆ ਗਏ ਸਤਿਗੁਰਾ ਤੂੰ ਆ ਗਿਆ ਮੇਰੇ ਪਿਆਰਿਆ ਤੂੰ ਮੇਰੀ ਬੇਨਤੀ ਨੂੰ ਸੁਣ ਲਿਆ ਮੇਰੀ ਅਰਦਾਸ ਨੂੰ ਸਮਝ ਲਿਆ ਤੂੰ ਮੈਂ ਤੇ ਪੜ੍ਹਦਾ ਹੀ ਹੁੰਦਾ ਸੀ ਵੀ ਗੁਰੂ ਸਿੱਖ ਤੋਂ ਦੂਰ ਨਹੀਂ ਹੁੰਦਾ ਪਰ ਅੱਜ ਤੂੰ ਦਿਖਾਤਾ ਅੱਜ ਮੇਰੇ ਮਨ ਨੂੰ ਮਨਾਤਾ ਮੇਰੇ ਸਾਹਿਬ ਜੀ ਚਲੋ ਇੱਥੇ ਨਾ ਬੈਠੋ ਘਰ ਚਰਨ ਪਾਓ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਉੱਠੇ ਗੁਰਸਿੱਖ ਨਾਲ ਹਨ ਭਾਈ ਹੇਮਾ ਅੱਗੇ ਅੱਗੇ ਦੌੜਿਆ ਜਾਂਦਾ ਹੈ ਨੱਚਦਾ ਜਾਂਦਾ ਹੈ ਵਜਦ ਵਿੱਚ ਮਸਤੀ ਵਿੱਚ ਮੇਰੇ ਦਾਦਾ ਜੀ ਆ ਗਏ ਮੇਰੇ ਸਤਿਗੁਰੂ ਜੀ ਆ ਗਏ ਮੇਰੇ ਸਾਹਿਬ ਜੀ ਆ ਗਏ ਦਿਲ ਦੀਆਂ ਜਾਣਨ ਵਾਲੇ ਆ ਗਏ ਰਮਜ ਪਛਾਣਨ ਵਾਲੇ ਆ ਗਏ ਕਹਿੰਦੇ ਜੀ ਤਿੰਨ ਦਿਨ ਮਹਾਰਾਜ ਦਾ ਸਰੂਪ ਘਰੇ ਰੱਖਿਆ ਪਰ ਪਤਾ ਨਹੀਂ ਗੱਲ ਜੀ ਨਹੀਂ ਬਣੀ ਸਿੱਖਾ ਚਾਹ ਨਾਲ ਲਿਆਇਆ ਸੀ ਚਾਹ ਨਾਲ ਮੈਂ ਭੈਣਾਂ ਨੂੰ ਬੇਨਤੀ ਕਰਾਂਗਾ ਕਿਉਂਕਿ ਤੁਸੀਂ ਬੇਨਤੀ ਪਹਿਲਾਂ ਮੰਨ ਲੈਣੀ ਹੈ ਕਿਸੇ ਸ਼ਗਨਾਂ ਦੇ ਵਿਹੜੇ ਚ ਆਪ ਜੀ ਜਾਂਦੇ ਹੋ ਨਾ ਤੁਰਨ ਲੱਗਿਆ ਨਾਲ ਦੀ ਨਾਲ ਕਹਿੰਦੇ ਸੂਹਾ ਦੁਪੱਟਾ ਲੈ ਲਈਏ ਵਿਆਹ ਵਾਲੇ ਘਰ ਜਾਣਾ ਕਿਤੇ ਮਰਗਤ ਹੋਈ ਹੁੰਦੀ ਹੈ ਨਾਲ ਦੀ ਨਾਲ ਤੁਸੀਂ ਸਫੈਦ ਦੁਪੱਟੇ ਲੈਂਦੇ ਹੋ ਕਹਿੰਦੇ ਅਫਸੋਸ ਵਾਲੇ ਘਰ ਜਾਣਾ ਹੈ ਅੱਜ ਤੋਂ ਬਾਅਦ ਜਦੋਂ ਵੀ ਮਹਾਰਾਜ ਦੀ ਹਜ਼ੂਰੀ ਚ ਜਾਂਦੇ ਹੋ ਕੇਸਰੀ ਦੁਪੱਟੇ ਲੈ ਕੇ ਜਾਇਆ ਕਰੋ ਵੀਰਾਂ ਨੂੰ ਵੀ ਬੇਨਤੀ ਹੈ ਗੁਰੂ ਨੂੰ ਪਤਾ ਲੱਗੇ ਵੀ ਮੇਰੇ ਸਿੱਖਾਂ ਨੂੰ ਮੇਰੇ ਰੰਗਾਂ ਦੇ ਨਾਲ ਪਿਆਰ ਹੈ ਮੇਰੇ ਬਾਣੀ ਨਾਲ ਪਿਆਰ ਹੈ ਚਾਹ ਨਾਲ ਆਏ ਨੇ ਮੈਨੂੰ ਮਿਲਣ ਤਿਆਰ ਹੋ ਕੇ ਆਇਆ ਕਰੋ ਚੰਗੀ ਤਰ੍ਹਾਂ ਮਹਾਰਾਜ ਦੀ ਹਜ਼ੂਰੀ ਹੈ ਮਹਾਰਾਜ ਦਾ ਬਾਣਾ ਪਾ ਕੇ ਪੂਰਾ ਤਨ ਢੱਕ ਕੇ ਸਰੀਰਕ ਤੌਰ ਤੇ ਵੀ ਤਿਆਰ ਹੋਣਾ ਜ਼ਰੂਰੀ ਹੈ ਊਂ ਸੁਸਤੀ ਜੀ ਪਾ ਕੇ ਨਹੀਂ ਆਉਣਾ ਮਹਾਰਾਜ ਦੇ ਚਰਨਾਂ 'ਚ ਪਾਸੇ ਜੇ ਮਾਰ ਕੇ ਤੁਰ ਜਾਂਦੇ ਆਪਾਂ ਸਮਾਂ ਲੰਘ ਜਾਂਦਾ ਤਿਆਰ ਹੋ ਕੇ ਆਓ ਤਿਆਰ ਹੋ ਕੇ ਕਿਸੇ ਰਾਜੇ ਨੂੰ ਮਿਲਣ ਜਾਣਾ ਹੋਵੇ ਚਾਰ ਦਿਨ ਪਹਿਲਾਂ ਹੀ ਆਪਾਂ ਕੱਪੜੇ ਪ੍ਰੈਸ ਕਰਕੇ ਰੱਖ ਲੈਂਦੇ ਹਾਂ ਵੀ ਜਾਣਾ ਮਿਲਣ ਕਿਸੇ ਖਾਸ ਬੰਦੇ ਨੂੰ ਕਦੇ ਗੁਰੂ ਨੂੰ ਮਿਲਣ ਦੀ ਇਸ ਤਰ੍ਹਾਂ ਦੀ ਖੁਸ਼ੀ ਹੈ ਭਾਈ ਹੇਮਾ ਨੱਚਦਾ ਜਾਂਦਾ ਹੈ ਗਾਉਂਦਾ ਜਾਂਦਾ ਮੇਰੇ ਸਾਹਿਬ ਜੀ ਮੇਰੇ ਘਰ ਆ ਗਏ ਜਾ ਕੇ ਝੌਂਪੜੀ ਦਾ ਬੂਹਾ ਖੋਲਿਆ ਆਸਣ ਵਿਛਾਇਆ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬੈਠੇ ਪ੍ਰਸ਼ਾਦਾ ਤਿਆਰ ਕਰਕੇ ਛਕਾਤਾ ਰਾਤ ਪੈ ਗਈ ਮਹਾਰਾਜ ਵਾਸਤੇ ਮੰਜਾ ਤੇ ਗੁਰਸਿੱਖਾਂ ਵਾਸਤੇ ਜ਼ਮੀਨ ਤੇ ਵਸਤਰ ਵਿਛਾਏ ਆਰਾਮ ਲਈ ਚਰਨਾਂ 'ਚ ਬੈਠਾ ਕਹਿੰਦਾ ਸੱਚੇ ਪਾਤਸ਼ਾਹ ਬੜਾ ਗਰੀਬ ਹਾਂ ਨਾ ਸਵਾਦਿਸ਼ਟ ਚੰਗਾ ਭੋਜਨ ਛਕਾ ਸਕਿਆ ਨਾ ਆਪ ਜੀ ਦੇ ਆਰਾਮ ਵਾਸਤੇ ਸੋਹਣਾ ਪਲੰਘ ਤਿਆਰ ਕਰ ਸਕਿਆ ਮੇਰੇ ਸਾਹਿਬ ਜੀ ਬੜਾ ਗਰੀਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਹੇਮਿਆ ਮੁੜ ਕੇ ਗੱਲ ਨਾ ਕੀ ਜੇ ਕਿਸੇ ਦਾ ਬੱਚਾ ਗਰੀਬ ਹੋਵੇ ਤੇ ਉਹਦਾ ਪਿਤਾ ਅਮੀਰ ਹੋ ਸਕਦਾ ਧਿਆਨ ਦੇਣਾ ਜੇ ਕਿਸੇ ਦਾ ਬੱਚਾ ਗਰੀਬ ਹੈ ਤੇ ਦੁਨੀਆਂ ਤੇ ਇਹੀ ਸਮਝੇਗੀ ਨਾ ਵੀ ਉਹਦਾ ਪਿਤਾ ਵੀ ਗਰੀਬ ਹੀ ਹੋਣਾ
ਸਿੱਖਾ ਜੇ ਸਿੱਖ ਆਖੇ ਕਿ ਮੈਂ ਗਰੀਬ ਹਾਂ ਤੇ ਦੁਨੀਆਂ ਤੇ ਇਹ ਹੀ ਆਖੇਗੀ ਫਿਰ ਗੁਰੂ ਵੀ ਗਰੀਬ ਹੀ ਹੋਣਾ, ਗੁਰੂ ਵੀ ਗਰੀਬ ਹੀ ਹੋਣਾ। ਸਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਪਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਦੁਨੀਆਂ ਸਮਝਦੀ ਹੈ ਵੀ ਧਨ ਦੇ ਨਾਲ ਇੱਜ਼ਤ ਮਿਲਦੀ ਹੈ, ਧਨ ਦੇ ਨਾਲ ਧਰਮ ਕਮਾਇਆ ਜਾ ਸਕਦਾ ਹੈ, ਪਰ ਮਹਾਰਾਜ ਜੀ ਕਹਿੰਦੇ ਸੋ ਧਨ ਮਿੱਤਰ ਨਾ ਕਾਢੀਐ ਜਿਤ ਸਿਰ ਚੋਟਾਂ ਖਾਏ। ਕਹਿੰਦੇ ਉਹ ਧਨ ਸਾਡੀ ਰੂਹ ਦਾ ਮਿੱਤਰ ਨਹੀਂ ਜਿਹੜੇ ਧਨ ਨੂੰ ਕਮਾ ਕੇ ਮੂੰਹ ਤੇ ਚੋਟਾਂ ਪਹਿਣ। ਅੱਗੇ ਸਾਹਿਬ ਜੀ ਨੇ ਬਚਨ ਕੀਤਾ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਕਹਿੰਦੇ ਕੰਗਾਲ ਤੇ ਉਹ ਨੇ ਜਿਨ੍ਹਾਂ ਕੋਲ ਕੱਲੀ ਮਾਇਆ ਹੈ, ਨਾਮ ਹੈ ਨਹੀਂ, ਪਿਆਰੇ ਦੀ ਯਾਦ ਹੈ ਨਹੀਂ, ਤੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ, ਨਾਮ ਵਸ ਗਿਆ, ਉਹ ਗਰੀਬ ਨਹੀਂ ਹੋ ਸਕਦੇ, ਉਹ ਤੇ ਗੁਣਾਂ ਦੇ ਖਜ਼ਾਨਿਆਂ ਦੇ ਮਾਲਕ ਬਣ ਗਏ। ਉਹ ਤਾਂ ਗੁਣਾਂ ਦੇ ਖਜ਼ਾਨਿਆਂ ਦੇ ਮਾਲਕ ਬਣ ਗਏ। ਦੂਰ ਨਾ ਜਾਈਏ, ਜਪਜੀ ਨੂੰ ਹੀ ਪੜ੍ਹ ਲਈਏ ਪਿਆਰ ਨਾਲ। ਗੁਰੂ ਸਾਹਿਬ ਜੀ ਸਾਨੂੰ ਆਪਣੀ ਗੋਦ 'ਚ ਬਿਠਾ ਕੇ ਕਹਿਣਗੇ ਸਿੱਖਾ ਦਿਹਾੜੀ ਕਰਕੇ ਆਇਆ, ਘਰ 'ਚ ਬੈਠਾ ਇਹ ਨਾ ਸੋਚੀ ਮੈਂ ਗਰੀਬ ਹਾਂ। ਸਵੇਰੇ ਉੱਠ ਕੇ ਜਦੋਂ ਮੇਰੀ ਗੋਦ ਵਿੱਚ ਬੈਠ ਕੇ ਮੈਨੂੰ ਜਪਜੀ ਸਾਹਿਬ ਸੁਣਾਏਗਾ, ਸਾਰੀ ਦੁਨੀਆਂ ਤੈਨੂੰ ਗਰੀਬ ਆਖੇ ਪਰ ਮੈਂ ਤੈਨੂੰ ਆਖਾਂਗਾ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਨ੍ਹਾਂ ਦੇ ਮਨ ਜੀ ਆਪ ਵਸਿਆ, ਜਿਨ੍ਹਾਂ ਦੇ ਮਨ ਜੀ ਆਪ ਵਸਿਆ, ਬੋਲੋ ਸਾਰੇ ਹੋ ਤਾਂ ਸਾਰੀ ਦੁਨੀਆ ਦਾ ਰਾਜਾ ਹੋ ਗਿਆ ਆਪ ਵਸਿਆ, ਜਿਨ੍ਹਾਂ ਦੇ ਮਨ ਜੀ ਆਪ ਵਸਿਆ। ਜਿਨ੍ਹਾਂ ਦੇ ਮਨ ਜੀ ਆਪ ਵਸਿਆ, ਜਿਨ੍ਹਾਂ ਦੇ ਮਨ ਜੀ ਆਪ ਵਸਿਆ, ਜਿਸ ਹਿਰਦੇ ਵਿੱਚ ਉਹਦਾ ਆਪਣਾ ਆਸਣ ਲੱਗ ਗਿਆ ਉਹ ਗਰੀਬ ਨਹੀਂ, ਉਹ ਰੱਜ ਗਿਆ, ਇਸ ਕਰਕੇ ਰਾਜਾ ਹੈ। ਰਾਜਾ ਕਿਹਨੂੰ ਮੰਨਿਆ? ਗੁਰਮਤ ਨੇ, ਜਿਹੜਾ ਰੱਜਿਆ ਹੋਇਆ। ਤੇ ਰੱਜ ਕਾਹਦੇ ਨਾਲ ਆਉਣਾ? ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਭਾਈ ਹੈਮਿਆ ਆਪਣੇ ਆਪ ਨੂੰ ਗਰੀਬ ਨਾ ਆਖੀ। ਮੁੜ ਕੇ ਰਾਤ ਗੁਜ਼ਰ ਰਹੀ ਹੈ, ਵਸਲ ਵਾਲੀ, ਮਲਾਪ ਵਾਲੀ, ਪਿਆਰੇ ਦੇ ਦਰਸ਼ਨਾਂ ਵਾਲੀ,
ਇਹ ਪਿੰਨੜੀ ਰਹਿਣ। ਭਾਈ ਹੇਮਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬੈਠਾ, ਸਿੰਘ ਆਰਾਮ ਕਰਨ ਲੱਗ ਗਏ। ਗੁਰਸਿੱਖ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਪਲੰਘ ਤੇ ਬਿਰਾਜਮਾਨ ਨੇ। ਭਾਈ ਹੇਮਾ ਚਰਨਾਂ ਵਿੱਚ ਬੈਠਾ, ਅੱਜ ਜੀ ਕਰੀ ਜਾਂਦਾ ਸਾਰੀ ਰਾਤ ਮਹਾਰਾਜ ਦੇ ਚਰਨ ਮਲੀ ਜਾਵਾਂ, ਚਰਨ ਪਲੋਸੀ ਜਾਵਾਂ, ਚਰਨ ਚੁੰਮੀ ਜਾਵਾਂ, ਚਰਨ ਘੁੱਟੀ ਜਾਵਾਂ, ਚਰਨ ਦਬਾਈ ਜਾਵਾਂ। ਚਰਨ ਪਲੋਸਦਿਆਂ ਰਸ ਦੀ ਧਾਰਾ, ਪਿਆਰ ਦੀ ਧਾਰਾ ਹੰਝਵਾਂ ਦੇ ਰੂਪ ਦੇ ਵਿੱਚ ਅੱਖੀਆਂ ਦੇ ਰਸਤਿਓਂ ਬਾਹਰ ਨਿਕਲੀ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀਆਂ ਪਵਿੱਤਰ ਤਲੀਆਂ ਦੇ ਉੱਤੇ ਭਾਈ ਹੇਮੇ ਦੇ ਨਿਹ ਵਾਲੇ ਨੈਣਾਂ ਦੇ ਹੰਝੂ ਤਰਪ ਤਰਪ ਕਰਕੇ ਚੋਣ ਲੱਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਠ ਕੇ ਬੈਠ ਗਏ। ਕਦੇ ਮਹਿਲਾਂ ਦੇ ਵਿੱਚ ਇਹ ਨਜ਼ਾਰੇ ਨਹੀਂ ਬਣਦੇ ਜਿਹੜੇ ਝੌਂਪੜੀਆਂ 'ਚ ਬਣ ਜਾਂਦੇ ਆ। ਸੰਤ ਬਾਬਾ ਬਿਸ਼ਨ ਸਿੰਘ ਜੀ ਨੇ ਝੌਂਪੜੀਆਂ ਬਣਾਈਆਂ ਸੀ ਰੌਣੀ ਪਿੰਡ 'ਚ, ਆਪਣੀ ਕੋਈ ਇੱਛਾ ਨਹੀਂ ਸੀ। ਡਾਕਟਰ ਨਿਰੰਜਨ ਸਿੰਘ ਜੀ ਜੋ ਪਟਿਆਲੇ ਵਾਲੇ ਰਾਜੇ ਦੇ ਡਾਕਟਰ ਸਨ, ਉਹਨਾਂ ਨੇ ਆਪਣੇ ਬਾਗ ਵਿੱਚ ਬਾਬਾ ਜੀ ਨੂੰ ਨਿਵਾਸ ਦਿੱਤਾ। ਉੱਥੇ ਇਤਨੀ ਇਕਾਂਤ ਸੀ, ਹੌਲੀ ਹੌਲੀ ਸੰਗਤ ਆਉਣ ਲੱਗ ਗਈ, ਝੌਂਪੜੀਆਂ ਬਣ ਗਈਆਂ। ਮਹਾਰਾਜ ਦੇ ਪ੍ਰਕਾਸ਼ ਵਾਸਤੇ ਇੱਕ ਦੋ ਕਮਰੇ ਬਣ ਗਏ, ਰੌਣਕ ਲੱਗ ਗਈ। ਜਿੱਥੇ ਸਾਧੂ ਆ ਜਾਂਦਾ ਨਾ ਗੁਰਮੁਖੋ, ਨਾ ਚਾਹੁੰਦਿਆਂ ਹੋਇਆਂ ਵੀ ਜੰਗਲ ਦੇ ਵਿੱਚ ਮੰਗਲ ਲੱਗਦੇ ਹੀ ਲੱਗਦੇ ਆ, ਮੰਗਲ ਲੱਗਦੇ ਹੀ ਲੱਗਦੇ ਆ, ਭਾਵੇਂ ਸਾਧੂ ਨਹੀਂ ਚਾਹੁੰਦੇ। ਪਰ ਉਹ ਜਗ੍ਹਾ, ਉਹ ਧਰਤੀ ਰੱਬੀ ਸੰਗੀਤ ਦੇ ਨਾਲ ਗੂੰਜ ਉੱਠਦੀ ਹੈ। ਬਹੁਤ ਕੁਝ ਬਣ ਗਿਆ, ਬੜੀਆਂ ਸੰਗਤਾਂ ਸਿੰਘ ਪਾਸ ਰਹਿਣ ਲੱਗ ਗਏ। ਪਰ ਗੁਰਮੁਖੋ, ਜਦੋਂ ਸੰਗਤ ਨੇ ਬੇਨਤੀ ਕੀਤੀ, ਬਾਬਾ ਜੀ ਹੁਣ ਇੱਥੇ ਇੰਨੀ ਰਚਨਾ ਹੋ ਗਈ, ਇਹ ਜਗ੍ਹਾ ਤੁਹਾਡੇ ਨਾਮ ਕਰਾ ਦਈਏ, ਤੁਹਾਡੇ ਨਾਮ ਹੋਣੀ ਚਾਹੀਦੀ ਹੈ। ਆਪਾਂ ਡਾਕਟਰ ਸਾਹਿਬ ਨੂੰ ਕਹਿੰਦੇ ਹਾਂ ਇਸ ਜਗ੍ਹਾ ਦੀ ਰਜਿਸਟਰੀ ਆਪ ਜੀ ਦੇ ਨਾਮ ਕਰਵਾ ਦੇਣਾ, ਧਿਆਨ ਦੇਣਾ। ਬਾਬਾ ਬਿਸ਼ਨ ਸਿੰਘ ਜੀ ਕਹਿੰਦੇ ਮੈਂ ਬਾਣੀ ਪੜ੍ਹੀ ਹੈ। ਬਾਣੀ ਪਤਾ ਕੀ ਕਹਿੰਦੀ ਹੈ? ਜਿੰਨੀ ਚੱਲਣ ਜਾਣਿਆ, ਜਿਨ੍ਹਾਂ ਨੇ ਜਾਣ ਲਿਆ ਵੀ ਤੁਰ ਜਾਣਾ, ਜਿੰਨੀ ਚੱਲਣ ਜਾਣਿਆ ਸੇ ਕਿਉਂ ਕਰੈ ਵਿਥਾਰ। ਕਹਿੰਦੇ ਉਹ ਇਹਨਾਂ ਪਸਾਰਿਆਂ ਦੇ ਵਿੱਚ ਖੁੱਭਦੇ ਨਹੀਂ, ਫਸਦੇ ਨਹੀਂ, ਚੱਲਣ ਸਾਰ ਨਾ ਜਾਣੀ ਕਾਜ ਸਵਾਰ ਨਹਾਰ। ਕਹਿੰਦੇ ਜਿਨ੍ਹਾਂ ਨੂੰ ਇਸ ਸੰਸਾਰ ਤੋਂ ਜਾਣ ਦਾ ਵੇਲਾ ਭੁੱਲ ਗਿਆ, ਉਹ ਸਾਰੀ ਜ਼ਿੰਦਗੀ ਇਸ ਧਰਤੀ ਦੇ ਉੱਤੇ ਹੀ ਮੱਲਾਂ ਮਾਰਦੇ ਰਹਿ ਜਾਂਦੇ ਨੇ। ਰੱਬ ਦੇ ਘਰ ਵਿੱਚ ਉਹ ਥੋੜ੍ਹੀ ਜਿੰਨੀ ਜਗ੍ਹਾ ਵੀ ਆਪਣੀ ਰੱਖ ਵੀ ਨਹੀਂ ਕਰਦੇ। ਜੇ ਸੰਗਤਾਂ ਦੇ ਮਨ ਦੀ ਭਾਵਨਾ, ਤੁਸੀਂ ਡਾਕਟਰ ਨੂੰ ਪੁੱਛ ਕੇ ਦੇਖ ਲਓ, ਅਸੀਂ ਤੇ ਪੁੱਛਣਾ ਨਹੀਂ, ਕਿਉਂਕਿ ਗੁਰਮੁਖੋ ਸਾਧੂ ਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ ਉਹ ਦੁਨੀਆਂ ਦੀ ਮੁਹਤਾਜੀ ਨਹੀਂ ਕਰਦਾ। ਦੁਨੀਆਂ ਸਾਧੂਆਂ ਤੋਂ ਔਖੀ ਵੀ ਇਸ ਕਰਕੇ ਹੀ ਹੈ ਕਿ ਸਾਡੇ ਨੂੰ ਪੁੱਛਦੇ ਕਿਉਂ ਨਹੀਂ, ਸਾਡੀ ਮੁਹਤਾਜੀ ਕਿਉਂ ਨਹੀਂ ਕਰਦੇ। ਇੱਕ ਕਵੀ ਨੇ ਬੜੇ ਪਿਆਰੇ ਬੋਲ ਲਿਖੇ ਨੇ, ਉਹ ਕਹਿਣ ਲੱਗਾ ਹਰ ਦਮ ਖਾਲਕ ਯਾਦ ਜਿਨ੍ਹਾਂ ਨੂੰ, ਕਿਉਂ ਕੱਢਣ ਲੋਕਾਂ ਦੀਆਂ ਕਾਣਾਂ। ਜਿਨ੍ਹਾਂ ਨੂੰ ਰੱਬ ਚੇਤੇ ਆ, ਲੋਕਾਂ ਦੀ ਕਾਣ ਕਨੌੜ ਨੂੰ ਪਿੱਛੇ ਛੱਡ ਦਿੰਦੇ। ਹੱਥ ਜਿਨ੍ਹਾਂ ਦੇ ਪਾਰਸ ਚੜ੍ਹਿਆ, ਕਿਉਂ ਮੰਗਣ ਦਾਣਾ ਦਾਣਾ। ਜਿਨ੍ਹਾਂ ਨੂੰ ਪਾਰਸ ਮਿਲ ਜਾਏ, ਜਿਨ੍ਹਾਂ ਨੂੰ ਹੀਰਾ ਮਿਲ ਜਾਏ, ਉਹ ਫਿਰ ਭਿਖਾਰੀਆਂ ਦੀ ਤਰ੍ਹਾਂ, ਮੰਗਤਿਆਂ ਦੀ ਤਰ੍ਹਾਂ ਦਾਣਾ ਦਾਣਾ ਥੋੜ੍ਹੀ ਮੰਗਦੇ ਆ। ਜੋ ਚਿਤਵਨ ਸੋ ਸਾਹਿਬ ਮੰਨੇ,
ਜੋ ਆਪਣੇ ਮਨ ਵਿੱਚ ਫੁਰਨਾ ਬਣਾਉਂਦੇ ਆ ਪਰਮਾਤਮਾ ਉਹਨਾਂ ਦੇ ਫੁਰਨੇ ਨੂੰ ਪੂਰਾ ਕਰ ਦਿੰਦਾ ਹੈ। ਜੋ ਚਿਤਵਨ ਸੋ ਸਾਹਿਬ ਮੰਨੇ ਸਭ ਕਰੇ ਤਿਨ੍ਹਾਂ ਦਾ ਭਾਣਾ, ਉਹ ਰੱਬ ਦੇ ਤੇ ਰੱਬ ਉਹਨਾਂ ਦਾ। ਕਿਹਨਾਂ ਦਾ? ਉਹ ਰੱਬ ਦੇ ਤੇ ਰੱਬ ਉਹਨਾਂ ਦਾ ਜਿਨ੍ਹਾਂ ਛੱਡਿਆ ਹੱਬੋ ਮਾਣਾ। ਕਹਿੰਦੇ ਜਿਨ੍ਹਾਂ ਨੇ ਮਾਣ ਹੀ ਛੱਡ ਦਿੱਤਾ ਰੱਬ ਦੇ ਬਣ ਗਏ, ਰੱਬ ਉਹਨਾਂ ਦਾ ਬਣ ਗਿਆ। ਤੇ ਜਿਨ੍ਹਾਂ ਦਾ ਰੱਬ ਬਣ ਗਿਆ ਉਹਨਾਂ ਨੂੰ ਇੱਕ ਕਿੱਲਾ, ਦੋ ਕਿੱਲੇ, ਚਾਰ ਕਿੱਲਿਆਂ ਨਾਲ ਕੀ ਮਤਲਬ ਹੈ? ਉਹ ਤਾਂ ਕਹਿੰਦੇ ਨੇ ਹੁਣ ਸਾਰੀ ਦੁਨੀਆ ਹੀ ਸਾਡੀ ਹੋ ਗਈ। ਸਾਰੀ ਦੁਨੀਆ ਹੀ ਸਾਡੀ ਹੋ ਗਈ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਇਆ। ਧੰਨ ਬਾਬਾ ਬਿਸ਼ਨ ਸਿੰਘ ਜੀ ਦੀ ਇਹ ਬਿਰਤੀ। ਕਹਿੰਦੇ ਸੀ ਆਪਣੇ ਨਾਮ ਜਗ੍ਹਾ ਨਹੀਂ ਕਰਾਉਣੀ, ਜੇ ਸੰਗਤਾਂ ਚਾਹੁੰਦੀਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਮ ਰਜਿਸਟਰੀ ਕਰਾ ਦੇ। ਡਾਕਟਰ ਨੂੰ ਪੁੱਛਿਆ ਗਿਆ, ਮਾਇਆ ਨੇ ਭਰਮਾ ਲਿਆ। ਸੇਵਾ ਕਰਦੇ ਆਪਾਂ ਸਾਰੇ ਹੀ ਆ ਥੋੜੀ ਬਹੁਤੀ, ਪਰ ਕਰਕੇ ਸੰਭਾਲਣੀ ਬੜੀ ਔਖੀ ਹੈ, ਗਵਾ ਲੈਂਦੇ ਨਾਲ ਦੀ ਨਾਲ। ਸੇਵਾ ਕੀਤੀ ਬੜੀ, ਪਿਆਰ ਬੜਾ ਪ੍ਰਗਟਾਇਆ। ਜਦੋਂ ਸੰਗਤਾਂ ਦੀ ਇਹ ਆਵਾਜ਼ ਉਹਦੇ ਤੱਕ ਪਹੁੰਚੀ, ਆ ਕੇ ਕਹਿਣ ਲੱਗਾ, ਬਾਬਾ ਜੀ ਜਿੰਨੀ ਦੇਰ ਤੱਕ ਤੇ ਤੁਸੀਂ ਹੋ, ਜਿਵੇਂ ਮਰਜ਼ੀ ਰਹੋ, ਮਕਾਨ ਬਣਾਓ, ਲੰਗਰ ਚਲਾਓ, ਅਖੰਡ ਪਾਠ ਸਾਹਿਬ ਕਰਾਓ, ਜੋ ਮਰਜ਼ੀ ਕਰੋ, ਪਰ ਤੁਹਾਡੇ ਤੋਂ ਬਾਅਦ ਇੱਥੇ ਕਿਸੇ ਨੂੰ ਰਹਿਣ ਦੇਵਾਂ ਜਾਂ ਨਾ ਰਹਿਣ ਦੇਵਾਂ ਇਹ ਮੇਰੀ ਮਰਜ਼ੀ ਹੈ। ਮਹਾਂਪੁਰਖਾਂ ਨੇ ਜਦੋਂ ਇੰਨੀ ਬਾਤ ਸੁਣੀ, ਇੰਨੀ ਬੇਪਰਵਾਹੀ ਦੀ ਅਵਸਥਾ ਵਿੱਚ ਜੀਣ ਵਾਲੇ ਸਨ, ਕਹਿਣ ਲੱਗੇ, ਡਾਕਟਰ ਸਾਹਿਬ ਇੱਕ ਬੜੇ ਪਿਆਰੇ ਬੋਲ ਨੇ, ਪੜ੍ਹ ਲਈਏ ਆਪਾਂ। ਸਾਡੇ ਪਿੰਡਾਂ ਵਿੱਚ, ਸਾਡੇ ਘਰਾਂ ਵਿੱਚ ਫਕੀਰ ਆਉਂਦੇ ਹੁੰਦੇ ਸੀ ਪਹਿਲਾਂ ਪਹਿਲਾਂ, ਉਹ ਜਾਂਦੇ ਜਾਂਦੇ ਪੜ੍ਹਦੇ ਹੁੰਦੇ ਸੀ। ਉਸੇ ਸਮੇਂ ਸੰਤ ਬਾਬਾ ਬਿਸ਼ਨ ਸਿੰਘ ਜੀ ਨੇ ਕੋਈ ਦੂਜੀ ਗੱਲ ਨਹੀਂ ਆਖੀ। ਡਾਕਟਰ ਨੇ ਜਦੋਂ ਜਵਾਬ ਦਿੱਤਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਮ ਰਜਿਸਟਰੀ ਨਹੀਂ ਹੋ ਸਕਦੀ, ਬਾਬਾ ਜੀ ਉੱਠ ਖੜੇ, ਕੋਈ ਤਿੱਖਾ ਵਚਨ ਨਹੀਂ ਕੀਤਾ, ਨਾਲ ਦੀ ਨਾਲ ਤੁਰੇ ਤੇ ਕੀ ਗਾਉਂਦੇ ਜਾਂਦੇ ਆ, ਸਾਧੂ ਚੱਲਦੇ ਪਲੇ ਨਗਰੀ ਵਸਦੀ ਪਲੀ, ਸਾਧੂ ਚੱਲਦੇ ਪਲੇ ਨਗਰੀ ਵਸਦੀ ਪਲੀ, ਸਾਧੂ ਚੱਲਦੇ ਪਲੇ ਵਸਦੀ ਪਲੀ। ਬੋਲੋ ਜੀ, ਨਗਰੀ ਵਸਦੀ ਪਲੀ, ਨਗਰੀ ਵਸਦੀ ਪਲੀ, ਸਾਧੂ ਚੱਲਦੇ ਪਲੇ ਨਗਰੀ ਵਸਦੀ ਪਲੀ, ਸਾਧੂ ਚੱਲਦੇ ਪਲੇ ਨਗਰੀ ਵਸਦੀ ਪਲੀ, ਚੱਲਦੇ ਪਲੇ ਨਗਰੀ ਪਲੀ, ਸਾਧੂ ਚੱਲਦੇ ਪਲੇ ਵਸਦੀ ਪਲੀ। ਇਸ ਤਰ੍ਹਾਂ ਕਹਿ ਕੇ ਬਾਬਾ ਜੀ ਕੌਰੀਆਂ ਨਗਰ ਦੀ ਧਰਤੀ ਤੇ ਆ ਗਏ, ਇੱਥੇ ਆ ਕੇ ਇਸ ਧਰਤੀ ਨੂੰ ਭਾਗ ਲੱਗੇ। ਹੋਰ ਸੰਗਤਾਂ ਨੇ ਲਾਹਾ ਲਿਆ,
ਤੇ ਗੁਰਮੁਖੋ ਹਰ ਸਾਲ ਮਹਾਂਪੁਰਖਾਂ ਦੇ ਜੀਵਨ ਦੀਆਂ ਜਿੰਨੀਆਂ ਕੋ ਘਟਨਾਵਾਂ ਲਿਖਤੀ ਰੂਪ ਵਿੱਚ ਦਾਸ ਨੇ ਪੜ੍ਹੀਆਂ, ਕਿਉਂਕਿ ਆਪਣੇ ਕੋਲੋਂ ਤੇ ਆਪਾਂ ਕੁਝ ਸੁਣਾ ਨਹੀਂ ਸਕਦੇ ਮਹਾਰਾਜ ਦੀ ਹਜ਼ੂਰੀ ਚ, ਜਿੰਨਾ ਕੋ ਉਹਨਾਂ ਦੇ ਜੀਵਨ ਦਾ ਬਿਰਤਾਂਤ ਦਾਸ ਨੂੰ ਪੜ੍ਹਨ ਨੂੰ ਮਿਲਿਆ। ਇਸ ਇਲਾਕੇ ਵਿੱਚ ਆ ਕੇ ਉਹਨਾਂ ਨੇ ਬੜੀਆਂ ਬਰਕਤਾਂ ਦੇ ਨਾਲ ਸੰਗਤਾਂ ਨੂੰ ਨਵਾਜਿਆ ਤੇ ਆਪਣੇ ਆਖਰੀ ਵਕਤ ਇੱਕ ਬਹਾਨਾ ਬਣਿਆ। ਪੈਰ ਦੇ ਉੱਤੇ ਜ਼ਖਮ ਹੁੰਦਾ ਹੈ, ਨਾ ਚਾਹੁੰਦਿਆਂ ਹੋਇਆ ਸੰਗਤਾਂ ਦੀਆਂ ਬੇਨਤੀਆਂ ਮੰਨ ਕੇ ਪਟਿਆਲੇ ਦੀ ਧਰਤੀ ਤੇ ਆ ਕੇ ਆਪਣਾ ਕੁਝ ਦਿਨਾਂ ਵਾਸਤੇ ਇਲਾਜ ਕਰਾਇਆ। ਜਦੋਂ ਪਤਾ ਲੱਗਿਆ ਪਿਆਰੇ ਦਾ ਸੱਦਾ ਆਇਆ ਹੈ, ਇਸ ਦੁਨੀਆਂ ਨੂੰ ਛੱਡ ਕੇ ਵੱਡੀ ਦੁਨੀਆਂ 'ਚ ਜਾਣਾ, ਸਦੀਵੀ ਸੰਸਾਰ ਦੇ ਵਿੱਚ ਜਾਣਾ। ਆਪ ਹੀ ਹੌਸਪੀਟਲ ਦੇ ਵਿੱਚੋਂ ਆਜ਼ਾਦ ਹੁੰਦੇ ਨੇ ਮਹਾਂਪੁਰਸ਼, ਸੁਤੰਤਰ ਹੁੰਦੇ ਆ, ਆਪ ਹੀ ਆ ਗਏ ਤੇ ਪਟਿਆਲੇ ਦੀ ਧਰਤੀ ਤੇ ਪੰਜ ਭੌਤਿਕ ਚੋਲੇ ਨੂੰ ਛੱਡਿਆ। ਪਰ ਚੋਲਾ ਛੱਡਣ ਤੋਂ ਬਾਅਦ ਉਹਨਾਂ ਦੇ ਸਰੀਰ ਨੂੰ ਉਹਨਾਂ ਦੇ ਅਗਾਉਂ ਕੀਤੇ ਬਚਨਾਂ ਦੇ ਮੁਤਾਬਕ ਇਸ ਨਗਰ ਵਿਖੇ ਲਿਆ ਕੇ ਇਸ ਧਰਤੀ ਤੇ ਉਹਨਾਂ ਦੇ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ ਗਿਆ। ਇਸ ਕਰਕੇ ਉਹਨਾਂ ਦੀ ਇਹ ਮਿੱਠੀ ਯਾਦ ਉਹਨਾਂ ਦੇ ਪਿਆਰ ਦੇ ਵਿੱਚ ਨਿਰੰਤਰ ਉਸ ਸਮੇਂ ਤੋਂ ਲੈ ਕੇ ਤੁੱਲੇਵਾਲ ਨਗਰ ਦੀਆਂ ਸੰਗਤਾਂ ਮਨਾਉਂਦੀਆਂ ਆ ਰਹੀ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਭਾਈ ਹੇਮਾ ਚਰਨਾਂ ਵਿੱਚ ਬੈਠਾ ਬਰਾਕ ਕਰੀ ਜਾਂਦਾ ਹੈ, ਹੰਝੂਆਂ ਨਾਲ ਚਰਨ ਧੋਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਠੇ, ਚੌਂਕੜਾ ਲਗਾਇਆ, ਭਾਈ ਹੇਮਿਆ ਰੋ ਨਾ, ਕਿਉਂ ਰੋਂਦਾ? ਕਹਿੰਦਾ ਸੱਚੇ ਪਾਤਸ਼ਾਹ ਹੁਣ ਮੈਨੂੰ ਆਪਣੇ ਅੰਦਰ ਦੀ ਗਰੀਬੀ ਦਿਸ ਪਈ, ਅੰਦਰ ਦੀ ਗਰੀਬੀ। ਬਾਹਰ ਦੀ ਗਰੀਬੀ ਦੀ ਤੇ ਬਾਤ ਮਹਾਰਾਜ ਨੇ ਪਹਿਲਾਂ ਹੀ ਖਤਮ ਕਰਤੀ ਸੀ ਨਾ, ਬਾਣੀ ਸਾਨੂੰ ਸਾਡੇ ਅੰਦਰ ਦੀ ਕੰਗਾਲਤਾ ਦਿਖਾਉਂਦੀ ਗੁਰਮੁਖੋ, ਕਿਤੇ ਸਾਨੂੰ ਦਿਸ ਪਵੇ ਸਹੀ। ਭਾਈ ਗੁਰਦਾਸ ਜੀ ਦੇ ਬੜੇ ਪਿਆਰੇ ਬੋਲ ਨੇ, ਬੜਾ ਟਿਕਾ ਬਣਿਆ। ਅੱਜ ਕੁਝ ਸਮਾਂ ਆਪਾਂ ਵੱਧ ਲਾਹ ਲੈ ਲਈਏ। ਭਾਈ ਸਾਹਿਬ ਜੀ ਕਹਿੰਦੇ ਭਗਤ ਵਛਲ ਸੁਣ ਹੋਤ ਹੋ ਨਰਾਸ ਰਿਦੈ, ਪਤਤ ਪਾਵਨ ਸੁਣ ਆਸਾ ਉਰਧਾਰ। ਕਹਿੰਦੇ ਮੇਰੇ ਮਾਲਕਾ, ਜਦੋਂ ਮੈਂ ਵਿਚਾਰ ਕਰਦਾ ਕਿ ਤੂੰ ਭਗਤੀ ਕਰਨ ਵਾਲਿਆਂ ਨੂੰ ਪਿਆਰ ਕਰਦਾ ਤੇ ਮੈਂ ਨਿਰਾਸ਼ ਹੋ ਜਾਂਦਾ, ਮੈਂ ਉਦਾਸ ਹੋ ਜਾਂਦਾ ਕਿ ਮੈਂ ਤੇ ਭਗਤੀ ਕੀਤੀ ਨਹੀਂ, ਮੈਂ ਤੈਨੂੰ ਕਿਵੇਂ ਮੂੰਹ ਦਿਖਾਵਾਂਗਾ? ਦੇਖੋ ਅੰਦਰ ਦੀ ਗਰੀਬੀ ਕਿਵੇਂ ਦਿਸਦੀ ਹੈ। ਭਗਤ ਵਛਲ ਸੁਣ ਹੋਤ ਹੋ ਨਿਰਾਸ ਰਿਦੈ, ਪਤਤ ਪਾਵਨ ਸੁਣ ਆਸਾ ਉਰਧਾਰ। ਹੋ ਜਦੋਂ ਪਤਾ ਲੱਗਦਾ ਤੂੰ ਭਗਤਾਂ ਨੂੰ ਭਗਤੀ ਕਰਨ ਵਾਲਿਆਂ ਨੂੰ ਪਿਆਰ ਕਰਦਾ ਤੇ ਉਦਾਸ ਹੋ ਜਾਂਦਾ, ਜਦੋਂ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਵੀ ਤੂੰ ਪਾਪੀਆਂ ਨੂੰ ਵੀ ਨਕਾਰਦਾ ਨਹੀਂ, ਪਤਤ ਪਾਵਨ ਹੈ ਤੂੰ, ਤੇ ਮੇਰੇ ਮਨ 'ਚ ਆਸ ਵੱਧ ਜਾਂਦੀ ਹੈ ਕਿ ਮੈਂ ਪਾਪੀ ਹਾਂ ਪਰ ਗੁਰੂ ਤੇ ਪਾਪੀਆਂ ਦਾ ਵੀ ਭਲਾ ਕਰ ਦਿੰਦਾ ਹੈ। ਪਤਤ ਪਾਵਨ ਸੁਣ ਆਸਾ ਉਰਧਾਰ। ਅੰਤਰਜਾਮੀ ਸੁਣ ਕੰਪਤ ਹੋ ਅੰਤਰਗਤ, ਦੀਨ ਕੋ ਦਿਆਲ ਸੁਣ ਭੈ ਭਰਮ ਡਾਰ। ਮੇਰੇ ਦਾਤਿਆ, ਜਦੋਂ ਮੈਨੂੰ ਪਤਾ ਲੱਗਦਾ ਕਿ ਤੂੰ ਦਿਲ ਦੀ ਜਾਣਦਾ ਹੈ ਤੇ ਮੈਂ ਕੰਬ ਜਾਂਦਾ ਅੰਦਰੋਂ। ਸੱਚੇ ਪਾਤਸ਼ਾਹ, ਮੈਂ ਦੁਨੀਆਂ ਤੋਂ ਤੇ ਬਹੁਤ ਕੁਝ ਲੁਕਾਈ ਫਿਰਦਾ ਪਰ ਤੇਰੇ ਕਿੱਥੇ ਲੁਕਾਵਾਂਗਾ, ਬੜਾ ਕੁਝ ਲੁਕਾ ਕੇ ਬੈਠੇ ਹਾਂ ਆਪਾਂ ਸਾਰੇ। ਪਤਾ ਨੀ ਕੀ ਕੁਝ ਸੋਚੀ ਜਾਂਦੇ ਹਾਂ ਸੰਗਤ ਵਿੱਚ ਬੈਠੇ ਹਾਂ, ਦਿਸਦਾ ਨਹੀਂ ਪਰ ਸੋਚ ਰਹੇ ਹਾਂ। ਭਾਈ ਗੁਰਦਾਸ ਜੀ ਕਹਿੰਦੇ ਜਦੋਂ ਮੈਨੂੰ ਪਤਾ ਲੱਗਦਾ ਮੇਰੇ ਦਾਤਿਆ ਤੂੰ ਅੰਦਰ ਜਾਮੀ ਆ ਤੇ ਮੈਂ ਅੰਦਰੋਂ ਕੰਬ ਜਾਂਦਾ ਕਿ ਮੇਰੇ ਅੰਦਰ ਜੋ ਕੁਝ ਚੱਲ ਰਿਹਾ ਤੂੰ ਸਭ ਕੁਝ ਜਾਣਦਾ, ਅੰਦਰੋਂ ਕੰਬ ਜਾਂਦਾ। ਅੰਤਰ ਜਾਮੀ ਸੁਣ ਕੰਪਤ ਹੋ ਅੰਤਰਗਤ, ਦੀਨ ਕੋ ਦਿਆਲ ਸੁਣ ਭੈ ਭਰਮ ਡਾਰ। ਪਰ ਜਦੋਂ ਮੈਨੂੰ ਪਤਾ ਲੱਗਦਾ ਤੂੰ ਦੀਨਾਂ ਦੇ ਉੱਤੇ
दीन कौन जिन्हां दे अंदर धर्म है नहीं तू उन्हां नूं भी नकारदा नहीं उन्हां नूं भी प्यार करदा है फिर मेरे मन दे विच थोड़ा जिहा ठहराव हुंदा है जल धर संगम कै अफल सेबल द्रम चंदन सुगंध संबंध मैलगार हूं मेरे पातशाह जिहड़ा सिमल दा रुख हुंदा ना ਉਹ ਭਾਵੇਂ ਪਾਣੀ ਦੀ ਨਦੀ ਦੇ ਕਿਨਾਰੇ ਤੇ ਉੱਗ ਪਵੇ ਪਰ ਉਹਨੂੰ ਫਲ ਮਿੱਠੇ ਨਹੀਂ ਲੱਗਦੇ ਉਹਨੂੰ ਫਲ ਮਿੱਠੇ ਨਹੀਂ ਲੱਗਦੇ ਮੈਂ ਸਿਮਲ ਦੇ ਰੁੱਖ ਵਾਂਗੂ ਹਾਂ ਮੈਂ ਤੇਰੇ ਚਰਨਾਂ ਵਿੱਚ ਰਹਿੰਦਾ ਜ਼ਰੂਰ ਹਾਂ ਪਰ ਤੇਰੇ ਨਾਮ ਦੀ ਮਿਠਾਸ ਦਾ ਫਲ ਮੈਨੂੰ ਕੋਈ ਨਹੀਂ ਲੱਗਿਆ ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਕਹਿੰਦੇ ਮੇਰਾ ਜੀਵਨ ਖਾਲੀ ਜਾ ਰਿਹਾ ਫਲ ਮੈਨੂੰ ਕੋਈ ਨਹੀਂ ਲੱਗਿਆ ਪਰ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਦਾ ਨਾ ਕਿ ਸਿੰਬਲ ਦੇ ਕੋਲ ਜੇ ਚੰਦਨ ਦਾ ਬੂਟਾ ਹੋਵੇ ਤੇ ਸਿੰਬਲ ਦੇ ਵਿੱਚੋਂ ਵੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਮੇਰੇ ਸਤਿਗੁਰਾ ਮੈਂ ਤੇ ਸਿੰਬਲ ਵਰਗਾ ਪਰ ਤੂੰ ਤੇ ਚੰਦਨ ਹੈ ਨਾ ਤੂੰ ਤੇ ਚੰਦਨ ਦੀ ਨਿਆਈ ਹੈ ਮੈਨੂੰ ਆਸ ਹੈ ਕਦੇ ਤੇ ਮੇਰੇ ਜੀਵਨ ਦੇ ਵਿੱਚੋਂ ਵੀ ਮਹਿਕ ਆਏਗੀ ਅਖੀਰ ਵਿੱਚ ਕੀ ਕਹਿੰਦੇ ਕਹਿਣ ਲੱਗੇ ਆਪਣੀ ਕਰਨੀ ਕਰ ਨਰਕ ਹੋਣਾ ਪਾਵੋ ਠੌਰ ਧਿਆਨ ਦੇਣਾ ਗੁਰੂ ਕੀ ਸੰਗਤ ਆਪਾਂ ਕਿੱਥੇ ਸੱਚਖੰਡ ਮੰਗੀ ਜਾਂਦੇ ਹਾਂ ਭਾਈ ਗੁਰਦਾਸ ਜੀ ਕਹਿੰਦੇ ਮੇਰੇ ਮਾਲਕਾ ਆਪਣੀ ਭਗਤੀ ਆਪਣੀ ਕਮਾਈ ਦੇ ਨਾਲ ਤੇ ਮੈਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲ ਸਕਦੀ ਜਿਵੇਂ ਦਾ ਮੇਰਾ ਜੀਵਨ ਹੈ ਮੈਨੂੰ ਨਰਕਾਂ 'ਚ ਵੀ ਥਾਂ ਨਹੀਂ ਮਿਲਣੀ ਆਪਣੀ ਕਰਨੀ ਕਰ ਨਰਕ ਹੋਣਾ ਪਾਵੋ ਠੌਰ ਤੁਮਰੇ ਬਿਰਧ ਕਰ ਆਸਰੋ ਸਮਾਰ ਹੋ ਸੱਚੇ ਪਾਤਸ਼ਾਹ ਆਪਣੀ ਕਰਨੀ ਦੇ ਨਾਲ ਤੇ ਮੈਂ ਕਿਤੇ ਵੀ ਨਹੀਂ ਪਹੁੰਚ ਸਕਦਾ ਨਰਕਾਂ 'ਚ ਵੀ ਮੈਨੂੰ ਥਾਂ ਨਹੀਂ ਮਿਲਣੀ ਪਰ ਤੇਰੇ ਸੁਭਾਅ ਨੂੰ ਜਦੋਂ ਦੇਖਦਾ ਹਾਂ ਜਦੋਂ ਤੇਰੇ ਦਰਿਆ ਦਿਲ ਨੂੰ ਦੇਖਦਾ ਹਾਂ ਜਦੋਂ ਤੇਰੇ ਵਡੱਪਣ ਨੂੰ ਦੇਖਦਾ ਹਾਂ ਤੇ ਮੇਰੇ ਮਨ ਵਿੱਚ ਆਸ ਵੱਧ ਜਾਂਦੀ ਹੈ ਕਿਸ ਤਰ੍ਹਾਂ ਦੀ ਆਸ ਸਾਰੇ ਪੜ੍ਹਿਓ ਪਿਆਰ ਨਾਲ ਕਿਤੇ ਘੜੀਆਂ ਨਾ ਦੇਖਣ ਲੱਗ ਜਾਓ ਵੀ 4:30 ਹੋ ਗਏ ਜ਼ਿੰਦਗੀ ਦਾ ਕੋਈ ਕੰਮ ਆਪਾਂ ਟਾਈਮ ਸਿਰ ਨਹੀਂ ਕਰਦੇ ਤੇ ਦੀਵਾਨ ਵੀ ਕੋਈ ਗੱਲ ਨਹੀਂ ਥੋੜਾ ਜਿਹਾ ਬੇਟਾਈਮਾ ਹੋ ਜੇ ਕੋਈ ਗੱਲ ਨਹੀਂ ਕੁਝ ਮਿੰਟਾਂ ਦੀ ਸਮਾਪਤੀ ਕਰ ਦੇਣੀ ਸਾਰੇ ਪੜ੍ਹਿਓ ਪਿਆਰ ਨਾਲ ਆਪਣੀ ਕਰਨੀ ਕਰ ਨਰਕ ਹੋਣਾ ਪਾਵੋ ਠੌਰ ਤੁਮਰੇ ਬਿਰਧ ਕਰ ਆਸਰੋ ਸਮਾਰ ਹੋ ਆਓ ਚਰਨ ਫੜ ਕੇ ਆਪਾਂ ਵੀ ਦਿਲ ਦੀ ਕਿਤਾਬ ਖੋਲ ਕੇ ਪਿਆਰੇ ਨੂੰ ਦੱਸ ਦਈਏ ਸੱਚੇ ਪਾਤਸ਼ਾਹ ਸਾਡੀ ਇਹ ਹਾਲਤ ਹੈ ਕੋਟ ਪਰਾਧੀ ਤਰਿਆਰੇ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਤਰਿਆਰੇ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਤਰਿਆਰੇ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਤਰਿਆਰੇ ਮੈਂ ਮੂਰਖ ਕੀ ਕੇਤਕ ਬਾਤ ਹੈ ਬੋਲੋ ਸਾਰੇ ਕੋਟ ਪ੍ਰਾਤੀ ਤਰਿਆਰੇ ਕੋਟ ਪ੍ਰਾਤੀ ਤਰਿਆਰੇ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪ੍ਰਾਤੀ ਤਰਿਆਰੇ ਮੈਂ ਮੂਰਖ ਕੀ ਕੇਤਕ ਬਾਤ ਹੈ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਤਰਿਆ ਰੇ ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਮੈਨੂੰ ਆਪਣੇ ਅੰਦਰ ਦੀ ਗਰੀਬੀ ਦਿਸ ਰਹੀ ਹੈ ਆਇਆ ਤੇ ਸੀ ਲਾਹਾ ਲੈਣ ਲਈ ਪਰ ਪੱਲੇ ਕੁਝ ਬੰਨ ਕੇ ਨਹੀਂ ਜਾ ਰਿਹਾ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਭਾਈ ਹੇਮੇ ਦੀ ਝੌਂਪੜੀ ਦੇ ਵਿੱਚ ਇਸ ਪੌੜੀ ਨੂੰ ਉਚਾਰਨ ਕੀਤਾ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ ਜਾਤ ਨਾ ਪਾਤ ਨਾ ਆਦਰ ਉਦਿਆਨ ਪਰਮਿੰਨਾ
मित्र नाटतन रूप हेण किच साक न सिन्ना राधा सगली सृष्ट का हर नाम मन पिन्ना तिसकी धूड़ मन उदरे प्रभ होए सो प्रसन्ना। तू गरीब नहीं तू तिछा है तनाड है तनवंत है तेरे जैसे निर्मल हिरदिया की मैनू सदा ही तलाश है तेरे वर्गियां दी चरण धूड़ी मैं लभदा फिरदा हां जन नानक धूड़ मंगे सारे बोलो जन नानक धूड़ मंगे इस गुरसिख की जो आप जपे अवर है नाम जपावे। रात गुजरी दिन चढ़िया धन गुरु अर्जन देव सच्चे पातशाह जी नाल दे गुरसिखां नूं कहिंदे काली ना करियो जाण दी थोड़ा जिहा टाइम रुक के जावांगे। भाई बिधी चंद जी कहिंदे सच्चे पातशाह बड़ी संगत उड़ीकदी होएगी सेवा चल रही तरन तारण साहब देश विदेश विचों संगतां आईयां होणगीआं आप जी दे मिलाप वास्ते। इन्ने नूं भाई हेमा जी नेड़े आ के कहिंदे सच्चे पातशाह जिहड़ा काम करन आए उहनूं पूरा ते करजो हुण पूरा करके जायो अधूरा ना रह जाए किते। भाई बिधी चंद जी होरी नाल दे गुरसिख सोचदे ने भी बड़ा गरीब है टुट्टी झोंपड़ी सादे बस्तर पता नहीं महाराज तो माया मंगेगा महल माड़ियां मंगेगा दुध पुत मंगेगा लंबेरी उम्र मंगेगा देखदे हां की मंगदा। नेड़े जो के महाराज दे चरण फड़ के कहिंदा भाई हेमा सच्चे पातशाह ओ जिंदगी दी आखरी रात नूं नवाजण वालिया अज जिंदगी दा आखरी दिन है चलिया मैं दुनिया नूं छड़ के सदीवी संसार विच मैनू अपने हथीं विद्या करके जाई क्योंकि जदों तो लैके मैं तेरी सिखी दे स्कूल विच शामिल होया मेरे मन दी इको ही तमन्ना रही है इको ही भावना रही है मेरे मन दी। सारे पढ़ लो कैसी भावना मेरा सिर तेरे चरणाच होवे जदों मेरी जिंद निकले मेरा सिर तेरे चरणाच होवे जदों मेरी जिंद निकले सारे बोलो गज के मेरा सिर तेरे चरणां च होवे मेरा सिर तेरे चरणां च होवे सिर तेरे चरणा च होवे चरणा विच होवे जदों मेरी जिंद निकले तेरा सिर तेरे चरणा च होवे जदों मेरी जान निकले
कबीर मोहे मरने का चाहु है। कोई कह सकता भी मैनू मौत दा चाह है? आपां ते थर थर करके कंबदे आ मौत दा नां सुन के। भगत जी कहिंदे मैनू चाह है, कबीर मोहे मरने का चाहु है, पर मौत मैनू किस तरह दी आई, मरो ता हर कै द्वार। मैं अपने मालक दियां बरूहां ते मर जावां, मत हर पूछे कौन है परा हमारे बार। मेरा मालक एक बारी मैनू मरे नू ही पूछ लवे कि मेरे बूहे ते कौन मरिया पिया है, बस ओदा पुछना ही मेरी मुक्ति है। सारी संगत बोलो सारे बोलो सतनाम श्री वाहिगुरु। भाई हेमे ने गुरु पातशाह जी दे सन्मुख अपने पंज भौतिक चोले नू छड़ दिता। महाराज जी ने जन्म भी संभालिया, सिख दा मरना भी संभालिया। नानक कचड़ियां से तोड़ ढूंढ ढूंढ लभ लै जे लभे जांदे आ। नानक कचड़िया से तोड़ ढूंढ सज्जन संत पक्या, ओए जवंदे विछड़े ओए मोया ना जाई छोड़। इनू कहंदे ने सज्जन, सज्जन सच्चा पातशाह सिर साहां दे साहु, जिस पास बैठे हां सोही है सबना दा वे साहु। ए सज्जन है जेड़ा जोंदे भी अते मरण तो बाद भी सिख दी बाह नहीं छड़दा, उनू मुक्त कर दिंदा, उनू अपने नाल मिला लैंदा है। आओ गुरमुखो, जिन्हां महापुरखां दी याद विच आपां जुड़े हां, जन्म मरण दोहु मैं नाहीं, जन पर उपकारी आए जी दान दे भगती लायन, हर सिउ लैन मिलाए। उन्हां दी ए अवस्था सी। भाई नंद लाल जी ने बड़े प्यारे बचन बख्शिश कीते ने, अपनी जिंद नूं कहिंदे मेरी ये जिंदे तैनूं रब दे मिलण दा चाह है। दर दहर के मरदान खुदा आमद है अंध, बर गुमा शुदगा रहनुमा आमद है अंध। गोया अगर ही चश्म तो मुश्ताक खुदा अस्त, मरदान खुदा खुदनमा आमद है अंध। भाई नंद लाल सिंह जी कहन लगे, हे मेरी ये जिंदे तू रब नूं देखण दा शौक रखदी है ते समझ लई रब दे प्यारे उहदा राह दसण वास्ते दुनिया ते आउंदे है, ते जे तेरियां अखां नूं रब दे देखण दा शौक है ते रब दे प्यारियां नूं देख लई। जिस तरह दे रब दे प्यारे हुंदे ने रब उस तरह दा ही हुंदा है। गोया अगर ही चश्म तो मुश्ताक खुदा अस्त, मरदान खुदा खुदनमा आमद है अंध। जे तेरी अखां नूं रब देखण दा शौक है ते साधुआं नूं देख ली, संत जनां नूं देख ली, गुरमुखां नूं देख ली, भगतां नूं देख ली, ओ भगतां विच रब दे प्यारियां विच साधुआं विच ते रब विच कोई फर्क नहीं। आओ जिन्हां दी करनी, जिन्हां दे परपकारां नूं चेते रखदिआं इन्ना वड्डा समागम नगर दीआं संगतां ने उलीकिआ है। मैं चाहुंदा हां उन्हां दा प्यार अपना हिरदे विच वसा के लै जाइए। एक लास्ट धारना सारिआं ने बुलंद आवाज़ विच पढ़नी है, उस तो बाद समाप्ति मोर लवा के जायो। गुरु महाराज दी लवा के जायो मोर, किते कागज उदां ही ना चले जाण, बिना मोर तो कोई वैल्यू नहीं। सारे पढ़ो पहला प्यार नाल, सारे जपो रल के। ओ साईं जी जैसे ने विसरे ना नाम जिनानो, साईं जी जैसे ने विसरे ना नाम जिनानो,
सारे बोलो साईं जी जैसे ने विसरे ना नाम जिनानो साईं जी जैसे ने विसरे ना नाम जिनानो जिन्ना ना विसरे नाम से कन्हैया बस एको ही गल देखी महाराज जी ने भी जिन्ना दे अंदर नाम चल रहे आपां दे बड़े होर मापदंड बनाए ना साधु नूं परखण दे पर महाराज जी ने एको ही मापदंड रखिया जिन्ना ना विसरे नाम से कन्हैया भेद ना जाणो मूल साईं जिहा उन्हां विच साईं विच परमात्मा विच वाहिगुरु जी विच कोई अंतर नहीं उहदे वर्गे ने उहदे जैसे ने आओ इहो जे सत पुरशां दी याद विच आप जी ने इतने दिनां तों लैके गुरु पातशाह जी दे पावन दरबार दीआं हाजरियां भरीआं दास तों संगत विच विचरदिआं कीर्तन द्वारा गुर इतिहास गुर शब्द दी विचार द्वारा हाजरी भरदिया होया अनेक प्रकार दीयां गलतियां भुलां बेअदबियां ऊणताईयां हो गईयां हन संगत बख्शणहार है गुरु पातशाह जी सदा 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 ही बख्शिंद ने ਸਾਨੂੰ ਔਗਣਾਂ ਨਾਲ ਭਰਿਆਂ ਨੂੰ ਆਪ ਸੰਗਤ ਦੇ ਦਰਸ਼ਨ ਅਤੇ ਸੇਵਾ ਬਖਸ਼ਿਸ਼ ਕਰਦੇ ਨੇ ਨਗਰ ਤੁੱਲੇਵਾਲ ਦੀਆਂ ਸਮੁੱਚੀਆਂ ਹੀ ਸੰਗਤਾਂ ਜਿਨ੍ਹਾਂ ਦੇ ਉੱਤੇ ਗੁਰੂ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਨਜ਼ਰ ਆ ਰਹੀ ਹੈ ਉਹਨਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਹਰ ਸਾਲ ਇਹ ਸਮਾਗਮ ਆਪ ਜੀ ਰਚਦੇ ਹੋ महाराज जी तुहाडे सिरां ते हथ रखदे ने ज्यों ज्यों समा अपनी चाल चलदा जा रहा है इहो जे समागम करने औखे हुंदे जा रहे ने कलयुग जिहड़ा है उह बड़े रूप धार धार के साडे सामने रुकावटां खड़ियां करदा है पिंडां च पार्टी बाजी होर बहुत कुछ हुंदा है बाकी सारे काम हो जाते ने पर गुरमुख समागमां दे विच आ के लोग विघन पा देंदे आ इह गुरु साहब की कृपा जाणियो महापुरखां दीआं सीसां तुहाडे अंग संग हन इस प्यार नूं इस विश्वास नूं बना के रखिए महाराज दे चरणां विचों दृढ़ता मंग के जाइए सच्चे पातशाह कृपा करिओ
पूरा जीवन इसे तरह इन दिनों असी सेवा ते सिमरन दे रंग विच रंग के तुहाडे चरण परस के अपना भी भला कर सकीए अते संगतां नूं भी महाराज दे चरणां नाल जोड़ सकीए। ये अरदास करके जाए क्योंकि समा इस तरह का आ रहा अगे बहुत औखे हो जाएंगे इस तरह के समागम कराने। गुरु पातशाह ही जिन्हां नूं बचाएगा जोड़ेगा खिचेगा अपने चरणों वल वह जुड़े रहन। ऐसी अरदास दस रहा वालों भी इस नगर दियां समूह संगतां वास्ते हिरदे विचों है। समूह इलाका निवासी संगतां दा बहुत धन्नवाद है जिन्होंने बहुत ही प्रेम विच हाजरियां भर के महाराज दे दरबार दे दर्शन कीते हुक्म सुनिया साहब दा हिरदे विच भी वसाईए। कल भी दास ने बेनती कीती सी नीं रखीए कोई इट ते ला दईए थोड़ी जी ते तैयारी कर लईए जन्म नूं सवारन दी। आओ जिन्हां दे मन बने ने नाम दर्ज करवाओ अमृत छकण वास्ते गुरु के जहाजे चढ़न वास्ते। आने वाले दिनों में जिथे जिथे समागम होणगे उत्थे भी हाजरियां भरनियां अफसर बस संगतां ने बहुत बहुत समुचियां संगतां दा धन्नवाद। नगर निवासियों का धन्नवाद। गुरु घर दे वजीर ग्रंथी साहब जिन्ने भी इस समागम दे विच लगे हुए ने सभना का तह दिलों धन्नवाद है। कुटान कोट शुकराना गुरु ग्रंथ साहब सच्चे पातशाह जी का जिन्हां ने महान महान कृपा की है सानू सारियां नूं अपने चरणों के नाल जोड़ के निवाजिया है। किहड़े लफ्ज़ां विच अपने साहब जी का शुकराना करिए। यह सारिया असीसा जिथे गुरु ग्रंथ साहब सच्चे पातशाह जी दियां हन उत्थे आप जी सारे ही जानते हो नाम दास लैंदा है चंगा नहीं लगता। सत्कार योग बाबा जी जिन्हां दे कोल रह के सानू ये माण संगतां दे रही ने प्यार दे रही ने ये सब असीसा सब कृपा उन्हां दी वरत रही है। आप चुप हन पर बुलाउण वाले भी आप हन बोलण वाले भी आप हन। उन्हां वल्लों भी सारियां संगतां दा बहुत बहुत धन्नवाद कीता जांदा है। नाल ही इलाका निवासी संगतां आप जी बैठे हो बेनती है भाई ये स्थान तुहाडे वास्ते बनाया सी महापुरखां ने बड़ी मेहनत कीती। कोई महापुरखां दे नां थोड़ी है जगह पे नाल उन्होंने अगे किसी होर दे नाम करवाउणी नहीं। गुरमुखो कदे कदे इस तरह की बेपरवाही दे वचन असीं सुणदे आ कहिंदे साडा जी करदा फिर उत्थे चले जाइए जिथों आए सी। अज मैं भरे मन नाल संगतां दे मन दे बलबले समझदिया होया ये सांझे कर रहा उन्हां महापुरखां दे चरणां दी मौज नूं माणिया बड़ी एकाग्रता विच रह के। महाराज जी ने कोई प्रेरणा बनाई इस इलाके दी इस धरती नूं भाग लगणी सी इन्ना वड्डा अस्थान जिथे दिन रात बाणी दा प्रवाह लंगर दा प्रवाह चल रहा साडा फर्ज बणदा साडा सारिआं दा जिन्ने भी समागम हुंदे आ उन्हां विच हाजरियां भरिआ करो जुड़िआ करो। गुरु घर तां ही सोहणे लगदे आ जे उत्थे बैठ के गुरु दे चरणां विच आपां नाम जपीए बाणी पढ़ीए कीर्तन सुणीए कीर्तन करिए। साडे मन दे फुरने दे बड़े वड्डे वड्डे सी पर माहौल जा देख के कुछ करन नूं जी नहीं करदा। मन चाहुंदा कि बच्चिआं वास्ते कोई अकैडमी बनाई जाए जिथे बच्चे बैठ के कीर्तन सीखण बाणी पढ़न बाणी दी विचार सीखण पर संगत उस तरह का संबंध ही नहीं बनाउंदी इन्ना नेड़े नहीं हुंदी भी कोई गल आपां खुल के कर सकीए आउंदे हां मत्था टेक के तुर जांदे हां। सो लोड है आपां सारे अगे वधीए साडा फर्ज बणदा है कि आपां अपने इलाके दे इस स्थान नूं चढ़दी कला विच लैके जाइए बाणी अते गुरसिक्खी दे प्रचार दा केंद्र बन सके। इन्नियां बेनतियां आप संगतां ने प्रवान करनियां जी। आओ हम गुरु स्तोत्र विच बोलो
उपरंत अरदास भी जुड़ना साहब जी का पावन हुक्मनामा साहिब सारी संगत ने प्यार सरवण करके संपूर्ण समाप्ति तो बाद फिर जाना पहला नहीं किसी ने जाना महाराज जी के पावन स्वरूपां आपां भाव भिन्नी निघी प्यार वाली भावना वाली विदायगी देनी है सच्चे पातशाह तुसीं इन्नी कृपा करदे हो साडे ते इन्ना प्यार दिंदे हो सानूं अपनिया पलकां ते बिठा के तोरन अज महाराज जी नूं सारियां संगतां ने उच्ची उच्ची सिमरन करदे आ अज भावें पिछे चल्लिओ नाल सारे बहुत खुशी होएगी एक नगर कीर्तन ही बन जाए इस तरह कल नूं नगर कीर्तन होना उहदी नीं अज टिक जाए संगतां पिछे पिछे जायो अज दरबार साहिब तक ਤਾਂ ਕਿ ਮਹਾਰਾਜ ਜੀ ਦਾ ਸ਼ੁਕਰਾਨਾ ਕਰ ਸਕੀਏ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਸਾਨੂੰ ਜੋੜੀ ਰੱਖਿਓ ਆਓ ਕੋਈ ਵੀ ਰਸਨਾ ਵਾਂਝੀ ਨਾ ਰਹੇ ਸਾਰੇ ਪੜੋ ਪਿਆਰ ਦੇ ਨਾਲ ਧੰਨ ਹੈ ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ सारे धन है धन है गुरु अंगद देव जी धन है धन है धन है धन है गुरु अमरदास जी धन है धन है धन है गुरु अमरदास जी धन है धन है धन है धन है गुरु रामदास जी धन है धन है धन है धन है गुरु अर्जन देव जी धन है धन है धन है धन है गुरु अर्जन देव जी धन है धन है धन है धन है गुरु हरगोबिंद साहिब धन है धन है गुरु श्री हर राय जी धन है धन है धन है धन है गुरु श्री हर राय जी धन है धन है धन है धन है गुरु श्री हर कृष्ण जी धन है धन है धन है धन है गुरु तेग बहादुर साहिब धन है धन है धन है धन है गुरु तेग बहादुर साहिब धन है धन है धन है धन है गुरु गोबिंद सिंह जी धन है धन है धन है धन है गुरु ग्रंथ साहिब जी धन है धन है धन है धन है गुरु ग्रंथ साहिब जी धन है धन है धन है धन है तेरा पंथ खालसा धन है धन है धन है
ਸਤਨਾਮ ਸ਼੍ਰੀ ਵਾਹਿਗੁਰੂ ਬੋਲ ਸਤਨਾਮ ਸ਼੍ਰੀ ਵਾਹਿਗੁਰੂ ਬੋਲ ਗੱਜ ਕੇ ਬੋਲੋ ਵਾਹਿਗੁਰੂ ਬੋਲ ਕਦੇ ਨਾ ਬੋਲ ਵਾਹਿਗੁਰੂ ਬੋਲ ਕਦੇ ਨਾ ਬੋਲ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ ਵਾਹਿਗੁਰੂ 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 ਬੋਲ ਵਾਹਿਗੁਰੂ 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 ਬੋਲ ਵਾਹਿਗੁਰੂ ਬੋਲ ਕਦੇ ਨਾ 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 ਬੋਲ ਸਤਨਾਮ ਸ਼੍ਰੀ ਵਾਹਿਗੁਰੂ ਬੋਲ ਸਤਨਾਮ ਸ਼੍ਰੀ ਵਾਹਿਗੁਰੂ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।